युग अटल सतगुरु साहिब श्री गुरु ग्रंथ साहिब महाराज जी के पावन पवित्र हजूरी अंदर शोभाए मान खोए बैठे गुरमुख प्यारे सब संगी जनों हफ्तावारी दीवान दी आप जी ने हाजरी करिए और उस अकाल पुरख ते पूर्ण सतगुरु की कृपा का सदका आप जी ने गुरमुख प्यारे भाई श्री भाई बलविंदर सिंह जी गुरु रामदास जी के दर की कीर्तनी उन्हां पासों हजूर की पावन पवित्र गुरबाणी का कीर्तन श्रवण किया है। आओ सतगुरु जी की बख्शी हुई सूझ अनुसार तां गुरु ग्रंथ साहिब जी की बाणी की टेक लईए। ओ सतगुरु जिन्हों का शहादत वाला दिन बिल्कुल नजदीक आ रहा है, मेरे कहन तो भाव सतगुरु गुरु अर्जन देव जी महाराज जिन्हां ने जबर का मुकाबला सबर नाल कीता, आप तत्ती तवी ते बैठ गए, शीश अंदर जालम ने गर्म रेता भी पाया है, उबलती देग विच भी बिठाया है, पर मेरे गुरुदेव ने जो बाणी विच बचन किते उस प्यारे परमेश्वर ने बाणी नूं सत करके कबूल किया। आओ उसे गुरु बाबा दीयां कथा कहानियां करिए, क्योंकि जदों इहो जिहे इतिहासक दिन नेड़े आए होण ते कुदरती तौर ते मन की अवस्था बाणी पढ़न वालियां दी कुछ होर ही अजीब तरीके की हो जाती है, मन बैराग बिरह के अंदर प्यारे के प्रेम विच भिजा रहिंदा है। उसे गुरु अर्जन देव जी के जीवन उन्हां दी बाणी नूं आधार बना के सतगुरां दे पवित्र जीवन की आपां विचार करनी, कृपा करो साध संगत जी एकाग्रता बख्शिया जी। आपां जितने भी गुरु ग्रंथ साहिब की हजूरी विच बैठे हैं उस प्यारे सतगुरु के चरणों की टेक लईए, जिहड़ा तपदे हिरदियां नूं ठंड पहुंचाउण वाला है। आओ करो कृपा दास नूं बख्शो आशीष ते गुरु बख्शी फतेह प्रवान करो जी। वाहिगुरु जी का खालसा वाहिगुरु जी की फतेह। भाई साहिब जी कोरी गुरदेव के पावन पवित्र बचन आपां नूं सरवण करा रहे सन, जन पर उपकारी आए जी दान दे भगती लाइन हर्षों लै मिलाए। गुरु ग्रंथ साहिब जी की बाणी अंदर परमेश्वर के चरणों जुड़े हुए गुरु कह के भी सतगुरां ने संबोधित किया। हजूर ने अपनी पावन पवित्र बाणी के अंदर उन्हें संत जन कह के भी संबोधन किया। मेरे सतगुरु मेर के घर विच आए उन्हें सिख कह के भी संबोधन किया, उसनों साध ब्रह्म ज्ञानी शब्दों नाल भी संबोधित किया, ते गुरदेव ने अपनी बाणी विच उस जुड़े हुए जन कह के भी संबोधन किया। साहिब कह रहे ने जन परोपकारी आए कि परमेश्वर का जन, जन का अर्थ वैसे दास है। बाणी विच शब्द एक जन भी आया, भावें उसकी लिपि अनुसार वो शब्द उत्थे जन जिमें आप पढ़ने माता खीवी नेक जन, उत्थे जन का अर्थ है इस्त्री।
ਹਜ਼ੂਰ ਦਾ ਬਾਣੀ ਵਿੱਚ ਇੱਕ ਸ਼ਬਦ ਆਉਂਦਾ ਹੈ ਫਾਰਸੀ ਅੰਦਰ, ਗਨ ਪਿਸਰ ਪਤਰ ਬਿਰਾਦਰਾ ਕਸ ਨੇਸ ਦਸਤੰਗੀਰ, ਉੱਥੇ ਵੀ ਜਨ ਦਾ ਅਰਥ ਇਸ਼ਟ ਹੈ। ਹਜ਼ੂਰ ਕਿਰਪਾ ਕਰਦੇ ਪਏ ਨੇ, ਜਨ ਪਰ ਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ ਕਿ ਪਰਮੇਸ਼ਵਰ ਦੇ ਜਨ ਜਿਹੜੇ ਨੇ ਉਹ ਪਰਉਪਕਾਰ ਵਾਸਤੇ ਇਸ ਧਰਤੀ ਤੇ ਆਏ ਨੇ। ਜੀ ਦਾਨ ਦੇ ਭਗਤੀ ਲਾਇਨ ਉਹ ਮਨੁੱਖ ਨੂੰ ਜੀ ਦਾਨ ਦਿੰਦੇ ਨੇ, ਆਤਮਿਕ ਜੀਵਨ ਬਖਸ਼ਦੇ ਨੇ, ਉਹਨੂੰ ਪਰਮੇਸ਼ਵਰ ਦੀ ਭਗਤੀ ਨਾਲ ਜੋੜਦੇ ਨੇ, ਹਰਸ਼ੁਕ ਲੈਣ ਮਿਲਾਏ ਤੇ ਜੀ ਦਾਨ ਦੇ ਕੇ ਉਹਨੂੰ ਪਰਮੇਸ਼ਵਰ ਦੇ ਨਾਲ ਇੱਕਮਿਕ ਕਰ ਦਿੰਦੇ। ਵੈਸੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਇਹ ਵੀ ਹਜ਼ੂਰ ਨੇ ਕਿਹਾ ਕਿ ਜੀਵ ਆਪਣੇ ਕਰਮਾਂ ਦਾ ਬਦਲਾ ਇਸ ਧਰਤੀ ਤੇ ਪਾਉਂਦਾ ਹੈ ਤੇ ਉਹਨਾਂ ਕਰਮਾਂ ਨੂੰ ਭੋਗ ਕੇ ਸੰਸਾਰ ਤੋਂ ਕੂਚ ਕਰ ਜਾਂਦਾ ਹੈ। ਪਰ ਜਦੋਂ ਗੁਰੂ ਗ੍ਰੰਥ ਸਾਹਿਬ ਨੇ ਜਨ ਦੀ ਵਿਆਖਿਆ ਕੀਤੀ ਤੇ ਹਜ਼ੂਰ ਨੇ ਕਿਹਾ ਜਨ ਜਿਹੜਾ ਉਹ ਨਾ ਕਰਮ ਭੋਗਣ ਆਉਂਦਾ ਹੈ, ਨਾ ਕਰਮਾਂ ਦਾ ਬਦਲਾ ਆਉਂਦਾ ਹੈ, ਉਹਦੇ ਆਉਣ ਦਾ ਮਕਸਦ ਕੇਵਲ ਇੱਕ ਹੋਵੇ ਕਿ ਆਪ ਉਹ ਜੀਵਨ ਮੁਕਤੇ ਤੇ ਜਿਹੜਾ ਉਹਦੀ ਸੰਗਤ ਕਰਕੇ ਨਾਮ ਨਾਲ ਜੁੜਦਾ ਹੈ ਜਨ ਉਹਨੂੰ ਵੀ ਜੀਵਨ ਮੁਕਤ ਕਰ ਦਿੰਦਾ। ਕੋਈ ਗੁਰੂ ਅਰਜਨ ਦੇਵ ਸਾਹਿਬ ਦਾ ਜਿਹਦਾ ਆਪਾਂ ਸ਼ਹੀਦੀ ਪੁਰਬ ਮਨਾਇਆ, ਉਸੇ ਸਤਿਗੁਰੂ ਨੇ ਜਨ ਦੇ ਪਰਉਪਕਾਰੀ ਆਉਣ ਦਾ ਜੋ ਜ਼ਿਕਰ ਕੀਤਾ ਬਾਣੀ ਅੰਦਰ, ਕਹਿਣ ਲੱਗੇ ਗੁਰੂ ਕੇ ਸਿੱਖਾ ਜਨ ਦਾ ਸੁਭਾਅ ਕੀ? ਹਜ਼ੂਰ ਕਹਿਣ ਲੱਗੇ ਜਨ ਆਵਨ ਕਾ ਇਹ ਹੈ ਸੁਭਾਓ, ਜਨ ਪਰਉਪਕਾਰੀ ਆਏ, ਉਹਦੇ ਆਉਣ ਦਾ ਇੱਕੋ ਮਕਸਦ ਹੈ। ਜਨ ਆਵਨ ਕਾ ਇਹ ਹੈ ਸੁਭਾਓ, ਜਨ ਕਾ ਸੰਗ ਚਿੱਤ ਆਵੇ ਨਾਮ, ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਤੇ ਜਨ ਹੁੰਦਾ ਕੀ ਹੋ ਜੇ? ਸਾਹਿਬ ਨੇ ਬਾਣੀ ਵਿੱਚ ਕਿਹਾ, ਕਹਿਣ ਲੱਗੇ ਕਬੀਰ ਪਾਣੀ ਕੂਆ ਤੋਂ ਗਿਆ ਹੋਇਆ, ਸੀਰਾ ਤਾਤਾ ਹੋਏ, ਹਰ ਦਿਨ ਐਸਾ ਚਾਹੀਏ ਜੈਸਾ ਹਰ ਜੀ ਹੋਏ। ਸਾਹਿਬ ਕਹਿੰਦੇ ਹਰ ਕਾ ਸੇਵਕ ਸੋ ਹਰ ਜਿਹਾ, ਭੇਦ ਨਾ ਜਾਣੂ ਮਾਨਸ ਦੇਹਾ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਹਰ ਹਰ ਜਨ ਦੁਈ ਏਕ ਹੈ, ਵਿਧ ਵਿਚਾਰ ਕਛ ਨਾਹੀ, ਜਲ ਤੇ ਉਪਜ ਤਰੰਗ ਜਿਉ ਜਲ ਹੀ ਵਿਖੇ ਸਮਾ। ਜਿਵੇਂ ਪਾਣੀ ਵਿੱਚੋਂ ਉੱਠੀਆਂ ਹੋਈਆਂ ਲਹਿਰਾਂ ਫਿਰ ਪਾਣੀ ਵਿੱਚ ਸਮਾ ਜਾਂਦੀਆਂ ਨੇ, ਪਰਮੇਸ਼ਵਰ ਦਾ ਜਨ ਪਰਮੇਸ਼ਵਰ ਵਰਗਾ। ਧੰਨ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਬਾਰੇ ਭੱਟਾਂ ਨੇ ਬੜੇ ਪਿਆਰੇ ਬਚਨ ਕਹਿ। ਭੱਟ ਨੇ ਗੁਰੂ ਅਰਜਨ ਦੇਵ ਜੀ ਦੀ ਸਿਫਤ ਅੰਦਰ ਜਿਹੜੇ ਸਵਈਏ ਉਚਾਰਨ ਕੀਤੇ ਨੇ, ਪਹਿਲੇ ਸਵਈਏ ਵਿੱਚ ਭੱਟ ਕੱਲ ਜੀ ਨੇ ਬੜਾ ਪਿਆਰਾ ਇੱਕ ਬਚਨ ਕਿਹਾ। ਕਹਿਣ ਲੱਗੇ ਗੁਰੂ ਅਰਜਨ ਦੇਵ ਮਹਾਰਾਜ, ਮੈਂ ਤੇਰੇ ਗੁਣਾਂ ਨੂੰ ਬਿਆਨ ਕਰ ਲਗਾਣਾ, ਪਰ ਤੂੰ ਗੁਣਾਂ ਦਾ ਸਾਗਰ ਏ, ਮੇਰੇ ਕੋਲ ਅਲਪੱਕ ਦੀ ਮਾਤੇ ਮੈਂ ਤੇਰੇ ਕਿੰਨੇ ਕੁ ਗੁਣ ਬਿਆਨ ਕਰ ਸਕਣਾ। ਗੁਰੂ ਅਰਜਨ ਦੇਵ ਜੀ, ਮੈਂ ਉਸ ਅਕਾਲ ਪੁਰਖ ਦੇ ਨਾਮ ਦੀ ਭੇਟ ਲੈ ਕੇ, ਉਸ ਪਰਮੇਸ਼ਵਰ ਦੇ ਸਿਮਰਨ ਨੂੰ ਆਧਾਰ ਬਣਾ ਕੇ ਤੇ ਤੇਰੇ ਚਰਨਾਂ ਨੂੰ ਹਿਰਦੇ ਵਿੱਚ ਵਿਸਾ ਕੇ ਮੈਂ ਤੇਰੇ ਕੁਝ ਗੁਣ ਬਿਆਨ ਕਰਨ ਲੱਗਾ। ਭੱਟ ਨੇ ਬਚਨ ਕੀਤੇ, ਕਹਿਣ ਲੱਗੇ ਸਿਮਰਨ ਸੋਈ ਪੁਰਖ ਅਚਲ ਅਵਿਨਾਸ਼ੀ। ਭੱਟਾਂ ਦੇ ਸੋਈਆਂ ਗੁਰੂ ਅਰਜਨ ਦੇਵ ਦੀ ਸਿਫਤ ਵਿੱਚ ਇਹ ਪਹਿਲਾ ਸੋਈ ਹੈ, ਸਿਮਰਨ ਸੋਈ ਪੁਰਖ ਅਚਲ ਅਵਿਨਾਸ਼ੀ, ਜੇ ਸਿਮਰਤ ਦੁਰਮਤ ਮਲ ਨਾਸੀ, ਸਤਿਗੁਰ ਚਰਨ ਕਮਲ ਵਿੱਚ ਧਾਰਨ। ਗੁਰੂ ਅਰਜਨ ਦੇਵ ਤੇਰੇ ਚਰਨ ਕਮਲਾਂ ਨੂੰ ਹਿਰਦੇ ਵਿੱਚ ਟਿਕਾ ਕੇ ਸਤਿਗੁਰ ਚਰਨ ਕਮਲ ਵਿੱਚ ਧਾਰਨ। ਗੁਰ ਅਰਜਨ ਗੁਣ ਸਹਿਜ ਵਿਚਾਰੰਗ, ਕੇ ਗੁਰੂ ਅਰਜਨ ਦੇਵ ਜੀ ਮੈਂ ਤੇਰੇ ਗੁਣਾਂ ਦੀ ਸਹਿਜ ਨਾਲ ਵਿਚਾਰ ਕਰਨ ਲੱਗਾ। ਉਸ ਗੁਰੂ ਅਰਜਨ ਦੇਵ ਅੰਦਰ ਕਿੰਨੇ ਕੁ ਗੁਣ ਨੇ, ਉਹ ਕਿੰਨੇ ਕੁ ਗੁਣਾਂ ਦੇ ਖਜ਼ਾਨੇ ਨੇ। ਭੱਟ ਕਹਿ ਰਹੇ ਨੇ ਗੁਰ ਅਰਜਨ ਗੁਣ ਸਹਿਜ ਵਿਚਾਰੰਗ, ਗੁਰੂ ਰਾਮਦਾਸ ਕਰਤੀ ਉਹ ਪ੍ਰਗਾਸਾ, ਸਕਲ ਮਨੋਰਥ ਪੂਰਨ ਆਸਾ, ਤੈ ਜਨਮਤ ਗੁਰਮਤ ਬ੍ਰਹਮ ਪਛਾਣਿਓ। ਕਹਿਣ ਲੱਗੇ ਮੇਰੇ ਦਾਤਾ ਜੀ ਕਰ ਜੋੜ ਕਲ ਸੁਜਸ ਵਿਖਾਣਿਓ। ਗੁਰੂ ਅਰਜਨ ਦੇਵ ਜੀ, ਗੁਰੂ ਰਾਮਦਾਸ ਜੀ ਦੇ ਘਰ ਤੁਹਾਡਾ ਪ੍ਰਕਾਸ਼ ਹੋਇਆ ਤੇ ਸਾਰੇ ਮਨੋਰਥ ਪੂਰੇ ਹੋ ਗਏ। ਧੰਨ ਗੁਰੂ ਅਰਜਨ ਦੇਵ ਜੀ, ਤੇਰੇ ਗੁਣਾਂ ਵਿੱਚੋਂ ਸਭ ਤੋਂ ਪਹਿਲਾ ਗੁਣ ਇਹ ਵੇ ਕਿ ਤੁਸੀਂ ਆਪਣੇ ਜਨਮ ਤੋਂ ਗੁਰੂ ਦੀ ਮੱਤ ਲੈ ਕੇ ਉਸ ਬ੍ਰਹਮ ਨੂੰ ਪਛਾਣ ਲਏ। ਤੈਂ ਜਨਮਤ ਗੁਰਮਤ ਬ੍ਰਹਮ ਪਛਾਣਿਓ, ਕਰ ਜੋੜ ਕਲ ਸੁਜਸ ਵਿਖਾਣਿਓ। ਮੈਂ ਹੱਥ ਜੋੜ ਕੇ ਗੁਰੂ ਅਰਜਨ ਦੇਵ ਜੀ ਤੇਰੇ
ਜਸ ਨੂੰ ਤੇਰੀ ਮਹਿਮਾ ਨੂੰ ਬਿਆਨ ਕਰਨ ਲੱਗਾ ਤੇ ਮੈਂ ਅਰਥ ਕਰਨਾ ਹੁੰਦਾ ਉਸ ਗੁਰੂ ਅਰਜਨ ਦੇਵ ਜੀ ਦੇ ਕਿੰਨੇ ਕੁ ਗੁਣ ਨੇ ਜਦੋਂ ਉਹ ਬਾਲ ਉਮਰ ਵਿਚ ਨੇ ਤੇ ਨਾਨਾ ਗੁਰੂ ਦੇਖ ਕੇ ਕਹਿ ਦਿੰਦਾ ਬੋਲਤਾ ਬਾਣੀ ਕਾ ਬੋਲਤਾ ਜਦੋਂ ਉਹ ਗੁਰਗੱਦੀ ਤੇ ਬਿਰਾਜਮਾਨ ਹੁੰਦੇ ਨੇ ਤੇ ਸਾਰੇ ਗੁਰੂ ਸਾਹਿਬਾਨਾਂ ਦੀ ਬਾਣੀ ਨੂੰ ਇਕੱਤਰ ਕਰਦੇ ਨੇ ਭਗਤਾਂ ਦੀ ਬਾਣੀ ਨੂੰ ਇਕੱਤਰ ਕਰਦੇ ਨੇ ਉਹੀ ਗੁਰੂ ਅਰਜਨ ਦੇਵ ਆਪ 30 ਰਾਗਾਂ ਵਿਚ ਬਾਣੀ ਉਚਾਰਦੇ ਨੇ ਤੇ ਜਦੋਂ ਗੁਰੂ ਗ੍ਰੰਥ ਸਾਹਿਬ ਦਾ ਸਵਰੂਪ ਤਿਆਰ ਹੋ ਜਾਂਦਾ ਤੇ ਗੁਰੂ ਅਰਜਨ ਦੇਵ ਜੀ ਹਰਿਮੰਦਰ ਸਾਹਿਬ ਵਿਚ ਉਹਦਾ ਪ੍ਰਕਾਸ਼ ਕਰਾਉਂਦੇ ਨੇ ਅੰਮ੍ਰਿਤ ਸਰੋਵਰ ਨੂੰ ਸੰਪੂਰਨ ਕਰਾਇਆ ਹਰਿਮੰਦਰ ਸਾਹਿਬ ਦੀ ਉਸਾਰੀ ਕਰਾਈਏ ਪਰ ਕਮਾਲ ਦੀ ਗੱਲ ਇਹ ਕਿ ਜਿੱਦਣ ਹਰਿਮੰਦਰ ਸਾਹਿਬ ਬਣ ਗਏ ਆਉਣ ਵਾਲੇ ਦਿਨਾਂ ਵਿਚ ਆਪਾਂ ਇਸ ਇੱਕ ਵਿਸ਼ੇ ਤੇ ਵਿਸਤਾਰ ਨਾਲ ਗੁਰਦੇਵ ਦੇ ਬਚਨ ਵਿਚਾਰਾਂਗੇ ਜਿੱਦਣ ਹਰਿਮੰਦਰ ਸਾਹਿਬ ਬਣ ਜਾਂਦਾ ਤੇ ਉਹੀ ਗੁਰੂ ਅਰਜਨ ਦੇਵ ਮਹਾਰਾਜ ਜਿਹੜੇ ਆਪ ਦਿਨ ਰਾਤ ਸੇਵਾ ਵਿਚ ਲਾ ਕੇ ਇਸ ਸੁੰਦਰ ਇਮਾਰਤ ਨੂੰ ਹਰਿਮੰਦਰ ਨੂੰ ਬਣਾਉਂਦੇ ਨੇ ਤੇ ਉਹੀ ਗੁਰੂ ਅਰਜਨ ਦੇਵ ਕਹਿ ਰਿਹਾ ਕਿ ਹੇ ਮੇਰੇ ਅਕਾਲ ਪੁਰਖ ਵਾਹਿਗੁਰੂ ਜੀ ਸਾਰੀ ਧਰਤੀ ਨੂੰ ਘੋਖ ਕੇ ਖੋਜ ਕੇ ਦੇਖ ਲਿਆ ਇੱਥੇ ਬਾਦਸ਼ਾਹ ਦੇ ਮਹੱਲ ਵੀ ਤੱਕੇ ਨੇ ਇੱਥੇ ਵੱਡੇ ਵੱਡੇ ਜੋਗੀਆਂ ਦੇ ਮੱਠ ਵੀ ਤੱਕੇ ਨੇ ਇੱਥੇ ਸਿੱਧਾਂ ਦੀਆਂ ਪਹਾੜਾਂ ਦੀਆਂ ਕੰਧਰਾਂ ਵੀ ਦੇਖੀਆਂ ਨੇ ਇੱਥੇ ਪੀਰਾਂ ਦੇ ਮਕਬਰੇ ਵੀ ਤੱਕੇ ਨੇ ਪਰ ਹੇ ਮੇਰੇ ਮਾਲਕਾ ਜਿਉਂ ਜਿਹਾ ਘਰ ਤੇਰਾ ਬਣ ਗਿਆ ਤੇਰੇ ਵਰਗਾ ਹੋਰ ਦੁਨੀਆਂ ਤੇ ਮੈਨੂੰ ਕੋਈ ਨਜ਼ਰ ਨਹੀਂ ਆਉਂਦਾ ਉਹੀ ਗੁਰੂ ਅਰਜਨ ਦੇਵ ਜਦੋਂ ਹਰਿਮੰਦਰ ਸੰਪੂਰਨ ਹੁੰਦਾ ਤੇ ਸਾਹਿਬ ਕਿੰਨੇ ਤਿੱਖੇ ਸੱਭੇ ਥਾਂ ਨਹੀਂ ਤੁਧ ਜਿਹਾ ਤੇਰੇ ਵਰਗਾ ਕੋਈ ਨਹੀਂ ਵੱਧੋ ਪੁਰਖ ਵਿਧਾਤੇ ਤਾਂ ਤੂੰ ਸੋਹਿਆ ਹੇ ਮੇਰੇ ਮਾਲਕ ਜੀ ਤੈਨੂੰ ਤਾਂ ਉਸ ਅਕਾਲ ਪੁਰਖ ਵਾਹਿਗੁਰੂ ਨੇ ਆਪ ਕਿਰਪਾ ਕਰਕੇ ਬਣਾਇਆ ਤੇ ਤੇਰੇ ਵਰਗਾ ਹੋਰ ਥਾਂ ਹੋ ਕਿਵੇਂ ਸਕਦਾ ਉਸ ਗੁਰੂ ਅਰਜਨ ਦੇਵ ਜੀ ਦੀ ਬਾਣੀ ਪੜ੍ਹੀਏ ਉਹਦੇ ਵਰਗਾ ਗਰੀਬ ਨਿਵਾਜ ਕੌਣ ਜਿੰਨੀ ਕੁ ਗੁਰੂ ਅਰਜਨ ਦੇਵ ਨੇ ਕਿਰਪਾ ਕੀਤੀ ਥੋੜਾ ਜਿਹਾ ਆਪਣੇ ਅੰਦਰ ਨੂੰ ਟਿਕਾਈਏ ਆ ਗੁਰਮੁਖ ਕਹਿ ਰਹੇ ਸਨ ਕਿ ਗੁਰਦੁਆਰੇ ਆਉਣ ਦਾ ਮਕਸਦ ਹੈ ਕਿ ਕਿਤੇ ਇਹ ਕਿਰਦਾ ਦੇਖ ਕੇ ਗੁਰੂ ਦੀ ਕਿਰਪਾ ਲੈ ਲੈ ਮੈਂ ਭਾਈ ਸਾਹਿਬ ਭਾਈ ਗੁਰਦਾਸ ਜੀ ਦੇ ਬਚਨ ਆਪ ਨਾਲ ਇੱਕ ਬਿੱਤ ਸਾਂਝਾ ਕਰਕੇ ਇਸ ਪ੍ਰਕਰਨ ਨੂੰ ਅੱਗੇ ਤੋਰਨਾ ਭਾਈ ਸਾਹਿਬ ਭਾਈ ਗੁਰਦਾਸ ਬੜਾ ਮਹਾਨ ਵਿਦਵਾਨ ਤੇ ਵਿਆਖਿਆਕਾਰ ਉਹ ਗੁਰਮੁਖ ਉਹਨੂੰ ਕਿਸੇ ਪੁੱਛ ਲਿਆ ਸੀ ਭਾਈ ਗੁਰਦਾਸ ਜੀ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹ ਰਹੇ ਹਾਂ ਕਿ ਕਬੀਰ ਇੱਕ ਘੜੀ ਆਦੀ ਘੜੀ ਆਦੀ ਹੁਕਮ ਆਦ ਭਗਤਨ ਸੇਤੀ ਗੋਸ਼ਟੇ ਜੋਕੀ ਨੂੰ ਸੋ ਲਾਭ ਕਿਤੇ ਅੱਧੀ ਘੜੀ ਵੀ ਗੁਰਮੁਖਾਂ ਵਿੱਚ ਕਿਤੇ ਗੁਰੂ ਦੇ ਨੇੜੇ ਬਹਿ ਜਾਈਏ ਤੇ ਅੰਦਰ ਨੂੰ ਲਾਭ ਮਿਲ ਸਕਦਾ ਤੇ ਭਾਈ ਗੁਰਦਾਸ ਕੋਈ ਉਦਾਹਰਣ ਦੇ ਕੇ ਦੱਸ ਕਿ ਕੋਈ ਪ੍ਰਾਣੀ ਇੱਕ ਘੜੀ ਗੁਰੂ ਕੋਲ ਬਹਿ ਜਾਏ ਅੱਧੀ ਘੜੀ ਗੁਰੂ ਕੋਲ ਬਹਿ ਜਾਏ ਅੱਧੀ ਤੋਂ ਅੱਧੀ ਘੜੀ ਉਹ ਸੰਗਤ ਵਿੱਚ ਬਹਿ ਜਾਏ ਕਿ ਉਹਦੇ ਅੰਦਰ ਤਬਦੀਲੀ ਹੋ ਸਕਦੀ ਹੈ ਕਿ ਅੱਧੀ ਘੜੀ ਸੰਗਤ ਵਿੱਚ ਬੈਠਣ ਨਾਲ ਜੀਵਨ ਪਲਟਿਆ ਜਾ ਸਕਦਾ ਤੇ ਭਾਈ ਗੁਰਦਾਸ ਉਸ ਗੁਰਮੁਖ ਨੇ ਤੈਨੂੰ ਉਦਾਹਰਣਾਂ ਦਿੱਤੀਆਂ ਕਹਿਣ ਲੱਗੇ ਸੱਜਣਾ ਜੇ ਤਾਂ ਸੰਗਤ ਵਿੱਚ ਭਾਵਨਾ ਇਹ ਬਣਾ ਕੇ ਬਹਿਗਾ ਕਿ ਦਾਤਾ ਜੀ ਤੇਰੇ ਦਰ ਦਾ ਜਾਚਕ ਹਾਂ ਮੇਰੇ ਕੋਲ ਪਤਾ ਮੈਂ ਦੁਨੀਆਂ ਵਿੱਚ ਖਚਦਾ ਸਮਾਂ ਇੰਨਾ ਨਹੀਂ ਪਰ ਮੈਂ ਅੱਧੀ ਘੜੀ ਤੇਰੇ ਚਰਨਾਂ ਵਿੱਚ ਭਾਵਨਾ ਨਾਲ ਆਇਆ ਤੂੰ ਕਿਰਪਾ ਕਰਕੇ ਇਸ ਅੱਧੀ ਘੜੀ ਵਿੱਚ ਮੇਰੀ ਝੋਲੀ ਵਿੱਚ ਕੋਈ ਦਾਤ ਪਾ ਦੇ ਤੇ ਭਾਈ ਸਾਹਿਬ ਕਹਿੰਦੇ ਨੇ ਗੁਰੂ ਮਿਹਰ ਕਰਦਾ ਤੇ ਸਵਾਲ ਕਰਨ ਵਾਲਾ ਕਹਿੰਦਾ ਅੱਧੀ ਘੜੀ ਵਿੱਚ ਕਿਰਪਾ ਕਿਵੇਂ ਹੋ ਜਾਂਦੀ ਹੈ ਤੇ ਭਾਈ ਸਾਹਿਬ ਨੇ ਮੈਂ ਅਰਜ਼ ਕੀਤੀ ਤਿੰਨ ਉਦਾਹਰਣਾਂ ਦਿੱਤੀਆਂ ਕਹਿਣ ਲੱਗੇ ਸੱਜਣਾ ਜਦੋਂ ਮਲਾਹ ਬੇੜੀ ਵਿੱਚ ਕੋਈ ਪੂਰ ਭਰਦਾ ਹੈ ਮਲਾਹ ਕਿਸ਼ਤੀ ਅੰਦਰ ਸਮਾਨ ਲੱਗਦਾ ਤੇ ਕੁਦਰਤੀ ਤੌਰ ਤੇ ਜਿਉਂ ਜਿਉਂ ਬੇੜੀ ਤੇ ਭਾਰ ਲੱਦੀਦਾ ਤੇ ਉਹ ਬੇੜੀ ਜਿਹੜੀ ਹੈ ਕਿਸ਼ਤੀ ਪਾਣੀ ਦੇ ਅੰਦਰ ਡੁੱਬਦੀ ਜਾਂਦੀ ਸਾਨੂੰ ਸਭ ਨੂੰ ਪਤਾ ਹੈ ਕਿ ਦਰਿਆਵਾਂ ਦੇ ਕਿਨਾਰੇ ਤੇ ਖਲੋਤੀਆਂ ਕਿਸ਼ਤੀਆਂ ਜਦੋਂ ਪਾਣੀ ਭਰਿਆ ਤੇ ਉਹ ਕਿਸ਼ਤੀ ਪਾਣੀ ਵਿੱਚ ਡੁੱਬਣ ਲੱਗੀ ਤੇ ਕਹਿਣ ਲੱਗੇ ਪਾਣੀ ਤੋਂ ਕੇਵਲ 2-3 ਉਂਗਲਾਂ ਕਿਸ਼ਤੀ ਬਾਹਰ ਏ ਬਾਕੀ ਸਾਰੀ ਕਿਸ਼ਤੀ ਜਿਹੜੀ ਉਹ ਪਾਣੀ ਵਿੱਚ ਡੁੱਬੀ ਜ਼ਿਆਦਾ ਹਿੱਸਾ ਕਿਸ਼ਤੀ ਦਾ ਪਾਣੀ ਵਿੱਚ ਏ ਕੇਵਲ 2-4 ਉਂਗਲਾਂ ਪਾਣੀ ਤੋਂ ਬਾਹਰ ਏ ਤੇ ਭਾਈ ਗੁਰਦਾਸ ਕਹਿਣ ਲੱਗੇ ਜੇ ਉਸ ਬੇੜੀ ਤੇ ਚੜ੍ਹਨ ਵਾਲੇ ਇਹੀ ਕਹਿਣ ਲੱਗ ਪੈਣ ਕਿ ਦੇਖ ਓਏ ਮਲਾ ਸਾਰੀ ਬੇੜੀ ਤਾਂ ਪਾਣੀ ਵਿੱਚ ਡੁੱਬੀ ਏ 1-2 ਉਂਗਲਾਂ ਪਾਣੀ ਤੋਂ ਬਾਹਰ ਏ ਸਾਨੂੰ ਡੁੱਬਣੇ
ਤੇ ਜਿਹਦਾ ਰੋਜ਼ ਦਾ ਤਜਰਬਾ ਹੈ ਉਹ ਕਹਿੰਦਾ ਸੱਜਣਾ ਤੂੰ ਬੇੜੀ ਤੇ ਯਕੀਨ ਕਰਕੇ ਬਹਿ ਜਾ, ਬਸ ਇੱਕ ਦੋ ਉਂਗਲਾਂ ਜਿਹੜੀ ਪਾਣੀ ਤੋਂ ਬਾਹਰ ਏ ਇਹ ਤੈਨੂੰ ਦੂਸਰੇ ਕਿਨਾਰੇ ਤੇ ਲਾ ਲੈਗੀ, ਭਾਵੇਂ ਬੇੜੀ ਜ਼ਿਆਦਾ ਪਾਣੀ ਵਿੱਚ ਡੁੱਬੀਏ ਪਰ ਇੱਕ ਦੋ ਉਂਗਲਾਂ ਪਾਣੀ ਤੋਂ ਬਾਹਰ ਹੋਵੇ ਉਹ ਵੀ ਕਿਨਾਰੇ ਤੇ ਲਾ ਦਿੰਦੀ। ਭਾਈ ਸਾਹਿਬ ਕਹਿਣ ਲੱਗੇ ਪਿਆਰਿਆ ਜੇ ਸਾਰੀ ਬੇੜੀ ਪਾਣੀ ਵਿੱਚ ਏ, ਦੋ ਉਂਗਲਾਂ ਪਾਣੀ ਤੋਂ ਬਾਹਰ ਏ, ਉਹ ਬੇੜੀ ਦੂਜੇ ਕਿਨਾਰੇ ਲੱਗ ਜਾਂਦੀ ਏ, ਜੇ ਤੂੰ ਸਾਰਾ ਦਿਨ ਕੰਮ ਕਾਜ ਵਿੱਚ ਖਟਦੇ ਇੱਕ ਅੱਧੀ ਘੜੀ ਕਿਤੇ ਗੁਰੂ ਦੇ ਨੇੜੇ ਬੈਠ ਕੇ ਦੇਖ ਤੇ ਗੁਰੂ ਇਹੋ ਜਿਹਾ ਮਲਾਈ, ਜੇ ਅੱਧੀ ਘੜੀ ਵੀ ਟਿਕ ਜਾਏ ਤਾਂ ਸੱਜਣਾ ਤੇਰੀ ਜ਼ਿੰਦਗੀ ਦੀ ਬੇੜੀ ਨੂੰ ਭਵਜਲ ਤੋਂ ਕਿਨਾਰੇ ਤੇ ਲਾ ਜਾਏ। ਬੇੜੀ ਸਾਰੀ ਪਾਣੀ ਵਿੱਚ ਡੁੱਬੀ ਪਰ ਦੋ ਉਂਗਲਾਂ ਪਾਣੀ ਤੋਂ ਬਾਹਰ ਉਹ ਕਿਨਾਰੇ ਲੱਗ ਜਾਂਦੀ। ਭਾਈ ਸਾਹਿਬ ਨੇ ਦੂਜਾ ਪ੍ਰਮਾਣ ਦਿੱਤਾ, ਕਹਿਣ ਲੱਗੇ ਜਿਹੜਾ ਅੱਠੇ ਪਹਿਰਾਂ ਵਿੱਚ ਇੱਕ ਵਾਰੀ ਲੰਗਰ ਛਕਦਾ, ਪ੍ਰਸ਼ਾਦਾ ਛਕਦਾ, ਉਹ ਰਸੋਈ ਵਿੱਚ ਆਉਂਦਾ, ਉਹਦੇ ਲਈ ਭੋਜਨ ਪਰੋਸ ਕੇ ਰੱਖਿਆ ਤੇ ਜਦੋਂ ਉਹ ਭੋਜਨ ਛਕਣ ਲੱਗਦਾ ਤੇ ਅੱਠੇ ਪੈਰ ਉਹ ਰਸੋਈ ਵਿੱਚ ਬੈਠਾ ਨਹੀਂ ਰਹਿੰਦਾ, ਉਹ 24 ਘੰਟਿਆਂ ਵਿੱਚ ਕੇਵਲ ਕੁਝ ਮਿੰਟ ਰਸੋਈ ਵਿੱਚ ਆਉਂਦਾ ਤੇ ਆਪਣੇ ਪੇਟ ਦੀ ਭੁੱਖ ਨੂੰ ਦੂਰ ਕਰਕੇ ਆਪਣੇ ਕੰਮ ਵੱਲ ਨੂੰ ਚਲਾ ਜਾਂਦਾ। ਜੇ ਸੱਜਣਾ ਇੱਕ ਰਸੋਈ ਵਿੱਚ ਕੁਝ ਘੜੀਆਂ ਬੈਠਣ ਦੇ ਨਾਲ ਪੇਟ ਦੀ ਭੁੱਖ 24 ਘੰਟੇ ਦੀ ਦੂਰ ਹੋ ਸਕਦੀ ਏ, ਤੂੰ 24 ਘੰਟਿਆਂ ਵਿੱਚ ਇੱਕ ਘੜੀ ਕਿਤੇ ਗੁਰੂ ਦੇ ਨੇੜੇ ਹੋ ਕੇ ਬਹਿ ਜਾ, ਕਿਤੇ ਬਾਣੀ ਦੇ ਨੇੜੇ ਬਹਿ ਜਾ, ਮੇਰਾ ਸਤਿਗੁਰੂ ਤੇਰੇ ਅੰਦਰ ਨੂੰ ਵੀ ਤ੍ਰਿਪਤ ਕਰਦਾ। ਇੱਕ ਘੜੀ ਵਿੱਚ ਪੇਟ ਤ੍ਰਿਪਤ ਹੋ ਜਾਂਦਾ। ਭਾਈ ਸਾਹਿਬ ਨੇ ਤੀਜਾ ਪ੍ਰਮਾਣ ਦਿੱਤਾ, ਕਹਿਣ ਲੱਗੇ ਗੁਰਮੁਖਾ ਇੱਕ ਸੇਵਕ ਰਾਜੇ ਦੇ ਦਰਬਾਰ ਵੀ ਜਾਂਦਾ ਤੇ ਉਹਨੂੰ ਰਾਜੇ ਦੇ ਪੈਰਾਂ ਵਿੱਚ ਝੁਕਦਿਆਂ ਤੂੰ ਜ਼ਿਆਦਾ ਦੇਰ ਨਹੀਂ ਲੱਗਦੀ, ਮੱਥਾ ਟੇਕਦਾ ਰਾਜੇ ਨੂੰ, ਕੇਵਲ ਇੱਕ ਘੜੀ ਵਿੱਚ ਸੀਸ ਝੁਕਾ ਕੇ ਚੁੱਕ ਲੈਂਦਾ ਤੇ ਰਾਜਾ ਇੰਨਾ ਕੁ ਖੁਸ਼ ਹੁੰਦਾ, ਇੱਕ ਘੜੀ ਦੇ ਬਦਲੇ ਉਹਨੂੰ ਜਾਗੀਰ ਦੇ ਦਿੰਦਾ। ਤੇ ਭਾਈ ਗੁਰਦਾਸ ਕਹਿਣ ਲੱਗੇ ਉਹ ਸੱਜਣਾ ਜੇ ਇੱਕ ਰਾਜੇ ਦੇ ਪੈਰਾਂ ਵਿੱਚ ਆਮ ਨੌਕਰ ਝੁਕਦਾ, ਇੱਕ ਘੜੀ ਝੁਕਣ ਨਾਲ ਉਹਨੂੰ ਜਾਗੀਰ ਮਿਲ ਜਾਂਦੀ ਏ, ਤੂੰ ਕਦੀ ਅੱਧੀ ਘੜੀ ਭਾਵਣਾ ਬਣਾ ਕੇ ਗੁਰੂ ਕੇ ਚਰਨਾਂ ਵਿੱਚ ਝੋਕਾ ਤਾਂ ਦੇਖ, ਮੇਰਾ ਸਤਿਗੁਰੂ ਤੇਰੇ ਤੇ ਵੀ ਕਿਰਪਾ ਕਰਦਾ, ਅੱਧੀ ਘੜੀ ਵਿੱਚ ਵੀ ਤੂੰ ਬਖਸ਼ਿਆ ਜਾ ਸਕਣਾ। ਭਾਈ ਗੁਰਦਾਸ ਹੋਰਾਂ ਦਾ ਇੱਕ ਬਿੱਤ ਆਉਂਦਾ, ਕਹਿਣ ਲੱਗੇ ਜੈਸੇ ਬੋਝ ਭਰੀ ਨਾਲ ਅੰਗਰੀ ਦਵੈ ਬਾਹਰ ਹੋਏ ਪਰੈ ਪਾਰ ਪੂਰ ਸਭੈ ਕੁਸ਼ਲ ਬਿਹਾਤ ਹੈ, ਜੈਸੇ ਏਕਾ ਹਾਰੀ ਏਕ ਘੜੀ ਪਾਕਸ਼ਾਲਾ ਬੈਠ, ਭੋਜਨ ਕਹਿ ਬਿੰਜਨਾਦ ਸਵਾਦ ਕਹਿ ਆਗਾਤ ਹੈ। ਭਾਈ ਸਾਹਿਬ ਕਹਿਣ ਲੱਗੇ ਜੈਸੇ ਰਾਜ ਦੁਆਰ ਕਰਤ ਜੁਹਾਰ ਜਨ, ਇੱਕ ਘੜੀ ਪਾਛੈ ਦੇਸ਼ ਭੁਗਤਾ ਹੋਵੇ ਖਾਤ ਹੈ। ਤੇ ਭਾਈ ਸਾਹਿਬ ਕਹਿਣ ਲੱਗੇ ਆਠ ਹੀ ਪੈਰ, ਚਾਰ ਪੈਰ ਦਿਨ ਤੇ ਚਾਰ ਪੈਰ ਰਾਤ, ਅੱਠ ਪੈਰ ਨੇ ਨਾ, ਆਠ ਹੀ ਪੈਰ ਤੇ ਅੱਠਾਂ ਪੈਰਾਂ ਦੀਆਂ ਘੜੀਆਂ ਬਣਦੀਆਂ ਨੇ ਸੱਠ, ਆਠ ਹੀ ਪੈਰ ਸਾਂਝ ਘੜੀ ਮੈਂ ਜੋ ਏਕ ਘੜੀ ਸਾਂਝ ਸਮਾਗਮ ਕਰੇ, ਜੇ ਅੱਖਾਂ ਪੈਰਾਂ ਵਿੱਚ ਤੇ ਸੱਠਾਂ ਘੜੀਆਂ ਵਿੱਚ ਇੱਕ ਘੜੀ ਕੋਈ ਗੁਰੂ ਕੀ ਸੰਗਤ ਮੇਰੇ ਬਹਿ ਜਾਏ। ਤੇ ਭਾਈ ਸਾਹਿਬ ਕਹਿਣ ਲੱਗੇ ਆਠ ਹੀ ਪੈਰ ਸਾਂਝ ਘੜੀ ਮੈਂ ਜੋ ਏਕ ਘੜੀ ਸਾਂਝ ਸਮਾਗਮ ਕਰੇ, ਨਿਜ ਘਰ ਜਾਤ ਹੈ, ਮੇਰਾ ਗੁਰੂ ਕਿਰਪਾ ਕਰਕੇ। ਨਿਜ ਘਰ ਦਾ ਅਰਥ ਹੈ ਕਿ ਉਹਨੂੰ ਆਪਣੇ ਨਿਜ ਟਿਕਾਣੇ ਤੇ ਜੋੜ ਦਿੰਦਾ, ਉਹ ਬਾਹਰ ਭਟਕਦਾ ਨਹੀਂ। ਜਿਸ ਗੁਰੂ ਅਰਜਨ ਦੇਵ ਦੇ ਗੁਣ ਭੱਟ ਕੱਲ ਜੀ ਬਿਆਨ ਕਰਦੇ ਨੇ, ਮੈਂ ਅਰਜ਼ ਕਰ ਰਿਹਾ ਮੇਰਾ ਗੁਰੂ ਅਰਜਨ ਦੇਵ ਗਰੀਬ ਨਿਵਾਜ, ਉਹ ਕਿੰਨੀ ਕੁ ਕਿਰਪਾ ਕਰਦਾ। ਗੁਰਮੁਖ ਪਿਆਰੇ ਭਾਈ ਸਾਹਿਬ ਭਾਈ ਵੀਰ ਸਿੰਘ ਹੋਰਾਂ ਨੇ ਹਜ਼ੂਰ ਦੇ ਜੀਵਨ ਵਿੱਚ ਇੱਕ ਬੜਾ ਪਿਆਰਾ ਪ੍ਰਸੰਗ ਦਿੱਤਾ। ਮੇਰੇ ਸਤਿਗੁਰੂ ਨੇ ਅੰਮ੍ਰਿਤਸਰ ਦੀ ਧਰਤੀ ਤੇ ਵਸੇਬਾ ਵੀ ਕੀਤਾ, ਗੁਰੂ ਕੀ ਵਡਾਲੀ ਜਿਹਨੂੰ ਆਪਾਂ ਕਹਿੰਦੇ ਹਾਂ ਉੱਥੇ ਵੀ ਵਸੇਬਾ ਕੀਤਾ। ਹਜ਼ੂਰ ਗੁਰੂ ਅਰਜਨ ਦੇਵ ਮਹਾਰਾਜ ਇੱਕ ਵਾਰੀ ਅਜੇ ਤਰਨ ਤਾਰਨ ਸ਼ਹਿਰ ਵਸਿਆ ਨੇ, ਭਾਈ ਵੀਰ ਸਿੰਘ ਲਿਖਦੇ ਨੇ ਇਹਦੇ ਨੇੜੇ ਇੱਕ ਪਿੰਡ ਸੀ ਖਾਨਪੁਰ, ਤਵਾਰੀ ਗੁਰੂ ਖਾਲਸਾ ਵਿੱਚ ਇਹਦਾ ਜ਼ਿਕਰ ਨਹੀਂ, ਗੁਰਪ੍ਰਤਾਪ ਸੂਰਜ ਅੰਦਰ ਖਾਸ ਕਰ ਇਹਦਾ ਜ਼ਿਕਰ ਨਹੀਂ, ਇਹਦਾ ਜ਼ਿਕਰ ਕੀਤਾ ਗੁਰਮੁਖ ਪਿਆਰੇ ਭਾਈ ਵੀਰ ਸਿੰਘ ਹੋਰਾਂ। ਕਹਿਣ ਲੱਗੇ ਖਾਨਪੁਰ ਇੱਕ ਪਿੰਡ ਸੀ ਤੇ ਗੁਰੂ ਅਰਜਨ ਦੇਵ ਗਰੀਬ ਨਿਵਾਜ, ਮੈਂ ਸਿਰਫ ਇਸ ਵਿਸ਼ੇ ਤੇ ਅਰਜ਼ ਕਰਨੀ। ਗੁਰੂ ਅਰਜਨ ਦੇਵ ਮਹਾਰਾਜ ਇਸ ਪਿੰਡ ਅੰਦਰ ਗਏ ਨੇ, ਕਿੰਨੇ ਜਦੋਂ ਪਹੁੰਚੇ ਸਨ ਤੇ ਪਿੰਡ ਦਾ ਕੋਈ ਵੀ ਮਨੁੱਖ ਨਹੀਂ ਜਿਹਨੇ ਗੁਰੂ ਅਰਜਨ ਦੇਵ ਜੀ ਨੂੰ ਜੀ ਆਇਆ ਕਿਹਾ ਹੋਵੇ, ਜਿਹਨੇ ਸਤਿਗੁਰੂ ਨੂੰ ਆਪਣੇ ਘਰ ਦਾ ਦਰਵਾਜ਼ਾ ਖੋਲ੍ਹ ਕੇ ਚਰਨ ਪਾਉਣ ਵਾਸਤੇ ਕਿਹਾ ਹੋਵੇ,
कोई भी पिंड का मनुख नहीं जिन्हें गुरु अर्जन देव जी लिए कोई पदार्थ उन्होंने सामने भेट किया हो। सतगुरु पिंड विचों निकल के पिंड की जू तो बाहर जा बैठे, कह लगे रात उधर शाम सूरज क्या छिपद, रात का हनेरा क्या आंदा, ते आसमान से बदल गजद, बिजली की चमके गुरु अर्जन देव रुख के थले बैठे ने। ते भाई वीर सिंह लिखते ने उन्होंने कोल पांच सिख भी बैठे जी। ते एक अचनचेत बोलिया, कह लगा गुरु अर्जन देव महाराज हे कृपा दे साईं, इस पिंड का कोई भी मनुख सानू लैन नहीं आया कि सारी रात आपां रुख थले बतीत करांगे। ते गुरु अर्जन देव ने हस के कहा कि कहन लगे सिखा मालक दे भाणे नू मनन आया, उहदे भाणे नू सत करके मनना है। जे वह सोना महल दे दिंदा है तां वी उहदा भाणा उहदी रजा विचां, जे सोहनी छेज दिंदा तां वी उहदी रजा विचां। ते जे अज कह दे कि रुख थले रात बतीत कर लै ते सजना तर्क नहीं तां वी मैं उहदे भाणे दे अंदर ही। एक गल चेते रखनी, मैं अर्ज कीती अज सनगोजे भी गुरु के नेड़े बैठा सिख कोई दुनिया दिया बातां नहीं करता, अपना सुभा बन चुका है कि आप जिथे भी टिकना एक दूजे के औगुण बोलने हैं। पर जदों सिख गुरु के नेड़े बैठता है तो केवल गुरु नू ही चेते करता है। चेते रखना जेड़ा गुरु खुद बाणी विच कहिंदा होवे कि कुदरत कीम ना जानिए वड्डा बेपरवाह कर बंदे तू बंदगी जिकर घट मैं सा कि वह गुरु सिख दे सवास बिरथे जान देगा। जेड़ा गुरु आप बाणी विच पुकारदा होवे जो सांस गिरात ध्याए मेरा हर हर सो गुर सिख गुरु मन भावे कि वह गुरु कहिंदा होवेगा सिख मेरे दा सवास बिरथा जाए। जेड़ा गुरु यह कहिंदा होवेगा कि जपो ता एको नामा अवर निराफल कामा, वह सिख नू नाम विच प्रेरेगा। जेड़ा शहर आप ए आवाज दे के कहिंदा होवे कि अवर काज तेरा किता ना काम मिल साध संगत पाज केवल नाम। जेड़ा गुरु ए कहिंदा होवे बंदे बंदगी इक प्यार साहिब रोज धरोगे प्यार, वह सतगुरु अपने सिख नू नाम तो किवें दूर जांदा है। टिके ने पंजे नाम भी जुड़े ने। ते गुरु अर्जन देव नू कह लगे दादिया एक कहिंदा पिंड भी जावां, ते भाई साहब ने जिक्र किया उहदा नाम भाई विधि चंद। हजूर कहन लगे सजना टिक जा जिहदी याद विच बैठे हां मालक नू साडा फिकर। सुन सजना एक मनुख ने अपने घर विच पशु रखिया होवे ते जे किते पशु धुप विच बज्जा होवे ना ते मालक भावें जितनी दूर भी गया होवे उहदे मन विच कई भटकना रहिंदी है किहड़ा वेला होवे मैं अपने घर विच बज्जे होए धुप विच पशु नू छावें करां। सजना जे एक मालक दे दर ते पशु बज्जा है ਉਹ ਉਹਨੂੰ ਧੁੱਪ ਤੋਂ ਸ਼ਾਮ ਵਿਚ ਕਰਨ ਲਈ ਬੜਾ ਉਤਾਵਲ ਹੈ ਤੇ ਜਿਹਦੀ ਯਾਦ ਵਿਚ ਬੈਠੇ ਹਾਂ ਨਾ ਕਿਰਪਾ ਕਰਕੇ ਉਹ ਕੋਈ ਨਾ ਕੋਈ ਰਾਹ ਜ਼ਰੂਰ ਲੱਭੇਗਾ। ਪਰ ਭਾਈ ਵਿਧੀ ਚੰਦ ਪਿੰਡ ਵਿਚ ਗਏ ਨੇ, ਕਹਿਣ ਲੱਗੇ ਪਿੰਡ ਦੇ ਕਿਸੇ ਮਨੁੱਖ ਨੇ ਭਾਈ ਸਾਹਿਬ ਦਾ ਅਦਬ ਨਹੀਂ ਕੀਤਾ, ਲੋਕਾਂ ਨੇ ਮਜ਼ਾਕ ਉਡਾਏ, ਕਿਸੇ ਨੇ ਭਾਈ ਵਿਧੀ ਚੰਦ ਦਾ ਮਜ਼ਾਕ ਉਡਾਇਆ, ਕਿਸੇ ਨੇ ਗੁਰੂ ਅਰਜਨ ਦੇਵ ਦਾ ਮਜ਼ਾਕ ਉਡਾਇਆ, ਕਿਸੇ ਨੇ ਉਹਨਾਂ ਦੇ ਨਾਮ ਤੇ ਤਰਕ ਕੀਤੇ। ते भाई साहब वापस आ गए, गुरु अर्जन देव जी मुस्कुरा पे, कह लगे विधि चंद जी जिदी टेक विच बैठे हां वो प्यारा कृपा जरूर करेगा, पर असल विच ओना नूं पता नहीं कि मेरे गुरु अर्जन देव तां किसे गरीब नूं नहीं वाजण आए ने, जिन्हों सारा पिंड नफरत करदा है ओदी खातर तां गुरु अर्जन देव अज रुख दे थले बैठे। कह लगे कुछ समा बतीत होया, इन्नी देर नूं एक मनुख तुरिया आंदा जिन्हें सामने तकिया कि छे आदमी एक रुख दे थले बैठे ने, हनेरे विच चावला पिया पर आपस विच बोलते नहीं क्योंकि गुरमुख जिहड़ा वह चुप चबीता नाम का प्याला पींदा है, वह बोलता नहीं एकांत विच टिकिया बोलते नहीं। कौन हो के आया ते आवाज देख के पुछदा तुसीं कौन हो जेड़े पिंड तो बाहर रुखां दे थले बैठे हो। ते इक्को दम अगो आवाज आई सजना
ਅਸੀਂ ਗੁਰੂ ਨਾਨਕ ਦੇ ਸਿੱਖ ਹਾਂ ਤੇ ਗੁਰੂ ਨਾਨਕ ਜੀ ਜੋਤ ਦੇ ਮਾਲਕ ਗੁਰੂ ਅਰਜਨ ਦੇਵ ਸਾਡੇ ਨਾਲ ਨੇ, ਰੁੱਖਾਂ ਥੱਲੇ ਬੈਠੇ ਹਾਂ ਉਸ ਪਿਆਰੇ ਪ੍ਰੀਤਮ ਦੀ ਯਾਦ ਅੰਦਰ। ਜਦੋਂ ਉਸਨੇ ਕੰਨਾਂ ਵਿੱਚ ਇਹ ਆਵਾਜ਼ ਸੁਣੀ ਕਿ ਗੁਰੂ ਅਰਜਨ ਦੇਵ ਨੇ, ਉਹ ਮਨੁੱਖ ਦੌੜ ਕੇ ਗੁਰੂ ਅਰਜਨ ਦੇਵ ਦੇ ਚਰਨਾਂ ਵਿੱਚ ਢਹਿ ਪਿਆ, ਨੇਤਰਾਂ ਦੇ ਨੀਰ ਨਾਲ ਜਲ ਨਾਲ ਉਹਨੇ ਚਰਨ ਧੋ ਦਿੱਤੇ। ਕਹਿਣ ਲੱਗਾ, ਦਾਤਿਆ ਮੈਨੂੰ ਪਤਾ ਸੀ ਕਿ ਤੂੰ ਇਹ ਜ਼ਰੂਰ ਕੌਤਕ ਵਰਤਾਏਗਾ, ਮੈਂ ਸਾਰੇ ਪਿੰਡ ਵਿੱਚੋਂ ਗਰੀਬ ਹਾਂ, ਮੈਨੂੰ ਤਾਂ ਪਿੰਡ ਦਾ ਕੋਈ ਮਨੁੱਖ ਆਪਣੇ ਘਰ ਵੀ ਵਾਲ ਕੇ ਰਾਜੀ ਨਹੀਂ, ਮੈਨੂੰ ਪਤਾ ਸੀ ਇੱਕ ਦਿਨ ਤੂੰ ਮੇਰੇ ਘਰ ਜ਼ਰੂਰ ਆਏਗਾ। ਸਤਿਗੁਰੂ ਤੇਰੇ ਵਾਸਤੇ ਤਾਂ ਸੋਹਣੇ ਮਹੱਲ ਨੇ, ਅਸਲ ਵਿੱਚ ਰੁੱਖਾਂ ਥੱਲੇ ਤੂੰ ਆਪਣੇ ਨੇ ਨਹੀਂ ਮੇਰੇ ਵਰਗੇ ਗਰੀਬ ਨੂੰ ਨਿਵਾਜਣ ਵਾਸਤੇ ਬੈਠਾ। ਇਹ ਕੌਣ ਸੀ? ਇਹਦਾ ਨਾਮ ਸੀ ਸਿੱਖ ਭਾਈ ਹੇਮਾ, ਜਿਹੜਾ ਪ੍ਰੇਮ ਨਾਲ ਭਿੱਜਿਆ ਗੁਰੂ ਅਰਜਨ ਦੇਵ ਨੂੰ, ਕਹਿੰਦਾ ਮਹਾਰਾਜ ਮੇਰੇ ਘਰ ਚਰਨ ਪਾਓ, ਮੇਰੇ ਘਰ ਵਿੱਚ ਉੱਚੇ ਮਹੱਲ ਨਹੀਂ, ਮੇਰੇ ਘਰ ਦੇ ਅੰਦਰ ਕੋਈ ਕੀਮਤੀ ਛੇਜ ਨਹੀਂ, ਮੇਰੇ ਘਰ ਦੇ ਅੰਦਰ ਖਾਣ ਨੂੰ ਕੋਈ 36 ਪ੍ਰਕਾਰ ਦੇ ਭੋਜਨ ਨਹੀਂ, ਕੇਵਲ ਇੱਕ ਕੱਚੀ ਕੁੱਲੀ ਏ, ਥੱਲੇ ਪੈਣ ਵਾਸਤੇ ਇੱਕ ਤੱਪੜ ਏ, ਰੁੱਖਾਂ ਮਿੱਸਾ ਪ੍ਰਸ਼ਾਦ ਹੈ, ਤੂੰ ਮੇਰਾ ਦੇ ਸਾਈਂ ਪਾਖਾ ਮੇਰੇ ਘਰ ਅੰਦਰ ਚਰਨ। ਤੇ ਗੁਰੂ ਅਰਜਨ ਦੇਵ ਨੇ ਕਿਹਾ ਸੀ, ਕਹਿਣ ਲੱਗੇ ਕਿ ਮਿਆਂ ਸਾਨੂੰ ਰੁੱਖ ਤੇ ਥੱਲੇ ਟਿਕਣ ਦੇ, ਉਸ ਪਿਆਰੇ ਦੀ ਯਾਦ ਜਿੱਥੇ ਆ ਜਾਏ ਸੱਜਣਾ ਕੋਈ ਤਾਂ ਵੱਸਦੀ ਏ, ਉਜਾੜ ਤਾਂ ਉੱਥੇ ਵੇ ਜਿੱਥੇ ਪਿਆਰੇ ਤਾਂ ਨਾਮ ਭੁੱਲ ਜਾਂਦਾ। ਸ਼ਾਇਦ ਇਹੀ ਕਾਰਨ ਭਗਤ ਕਬੀਰ ਸਾਹਿਬ ਵਰਗੇ ਮਹਾਂਪੁਰਸ਼ ਨੇ ਕਿਹਾ ਸੀ, ਕਹਿਣ ਲੱਗੇ ਕਬੀਰ ਸੰਤਨ ਕੀ ਝੁੱਗੀਆਂ ਭਲੀ, ਭੱਟ ਕੁਸ਼ਤੀ ਗਾਉਂ। ਕਹਿਣ ਲੱਗੇ ਰੱਬ ਦੇ ਪਿਆਰੇ ਸੰਤ ਜਾਂਦੀ ਝੁੱਗੀ ਪਰਵਾਹ ਨੇ, ਪਰ ਜਿੱਥੇ ਜ਼ਿਆਦਾ ਧਨਾੜ ਰਹਿੰਦੇ ਨੇ। ਕਹਿਣ ਲੱਗੇ ਉਹ ਸ਼ਹਿਰ ਤਾਂ ਮੇਰੇ ਵਾਸਤੇ ਭੱਟ ਨੇ, ਉਹਨਾਂ ਵਿੱਚ ਬੈਠਣ ਦਾ ਲਾਭ ਕੀ ਏ? ਭੱਟ ਕੁਸ਼ਤੀ ਗਾਉਂ, ਆਗ ਲੱਗੋ ਤੈ ਧੌਲ ਹਰ। ਕਹਿਣ ਲੱਗੇ ਜੇ ਨਾ ਹੀ ਹਰ ਨਾਉਂ, ਜਿੱਥੇ ਪਰਮੇਸ਼ਵਰ ਦਾ ਨਾਮ ਨਹੀਂ। ਭਗਤ ਸਾਹਿਬ ਕਹਿਣ ਲੱਗੇ ਉੱਥੇ ਜਾਣ ਦਾ ਲਾਭ ਕੀ ਏ? ਸਤਿਗੁਰੂ ਨੇ ਇਹੀ ਬਚਨ ਬਾਣੀ ਵਿੱਚ ਕਹਿਣ ਲੱਗੇ ਪਿਆਰੇ ਹਾਂ, ਇੱਥੇ ਵੱਸਦੀ ਏ ਜਿੱਥੇ ਪ੍ਰੀਤਮ ਚੇਤੇ ਆਵੇ। ਉਹਨੇ ਚਰਨਾਂ ਤੇ ਡਿੱਗ ਕੇ ਕਿਹਾ, ਦਾਤਿਆ ਇਸ ਕਰਕੇ ਤਾਂ ਨਹੀਂ ਮੈਂ ਗਰੀਬ ਹਾਂ? ਗੁਰੂ ਅਰਜਨ ਦੇਵ ਨੇ ਕਿਹਾ, ਨਹੀਂ ਆਪਾਂ ਤੇਰੇ ਆਪ ਖੁਦ ਘਰ ਚੱਲ ਕੇ ਜਾਂਦੇ ਹਾਂ। ਕਦੀ ਤੱਕੋ ਉਸ ਗੁਰੂ ਅਰਜਨ ਦੇਵ ਜੀ ਦੇ ਬਿਰਧ ਨੂੰ ਬਣਾ, ਅੱਜ ਤੂੰ ਹੀ ਕਿਤੇ ਆਵਾਜ਼ ਮਾਰ ਕੇ ਦੇਖ ਆਪਣੇ ਗੁਰਪੁਰਬ ਮਨਾਉਣ ਦੇ ਤਰੀਕੇ ਕੁਝ ਚੇਂਜ ਹੋ ਚੁੱਕੇ ਨੇ। ਪੁਰਾਤਨ ਸਿੱਖ ਜਦੋਂ ਪੁਰਬ ਮਨਾਉਣਾ, ਜਦੋਂ ਵੀ ਕੋਈ ਪੁਰਬ ਆਉਣਾ, ਉਹ ਦਿਨ ਭਾਂਗਣਾ ਬਣਾ ਕੇ ਬਾਣੀ ਪੜ੍ਹਨੀ, ਘੱਟ ਬੋਲਣਾ, ਘੱਟ ਕਿਸੇ ਨਾਲ ਗੱਲ ਕਰਨੀ, ਘੱਟ ਸੌਣਾ ਤੇ ਗੁਰੂ ਦੇ ਬਚਨ ਚੇਤੇ ਕਰਨੇ। ਤੇ ਖਾਸ ਕਰਕੇ ਜਦੋਂ ਗੁਰੂ ਅਰਜਨ ਦੇਵ ਦਾ ਸ਼ਹੀਦੀ ਪੁਰਬ ਆਉਂਦਾ ਸੀ ਨਾ, ਤੇ ਬੈਰਾਗ ਵਾਲੇ ਘਿਰਦੇ ਜਿਹੜੇ ਨੇ ਗੁਰੂ ਦੀ ਸੁਖਮਣੀ ਨਾਲ ਇੰਨਾ ਕੁ ਜੁੜਦੇ ਸਨ। ਸੁਖਮਣੀ ਗੁਰੂ ਅਰਜਨ ਦੇਵ ਜੀ ਦਾ ਹਿਰਦਾ, ਬਾਣੀ ਗੁਰੂ ਅਰਜਨ ਦੇਵ ਜੀ ਦਾ ਹਿਰਦਾ। ਉਹ ਜਹਾਂਗੀਰ ਤੇਰੀ ਤੱਤੀ ਤਵੀ ਮੇਰੇ ਗੁਰੂ ਦੇ ਤਨ ਨੂੰ ਤਾਂ ਸਾੜਨ ਦੀ ਕੋਸ਼ਿਸ਼ ਕਰਦੀ ਏ, ਪਰ ਜਿਹੜੀ ਹਿਰਦੇ ਦੀ ਆਵਾਜ਼ ਮੇਰਾ ਗੁਰੂ ਅਰਜਨ ਦੇਵ ਬਾਣੀ ਦੇ ਰੂਪ ਵਿੱਚ ਸਿੱਖਾਂ ਨੂੰ ਦੇ ਗਿਆ, ਉਹ ਤੇਰੀ ਤੱਤੀ ਤਵੀ ਤੇ ਤੇਰੇ ਬਣਦੇ ਹੋਏ ਭਾਂਬੜ ਸੁਖਮਣੀ ਦੀ ਠੰਡ ਨੂੰ ਕਦੀ ਵੀ ਨਹੀਂ ਬੁਝਾ ਸਕਦੇ। ਸੁਖਮਣੀ ਗੁਰੂ ਅਰਜਨ ਦੇਵ ਜੀ ਦਾ ਹਿਰਦਾ ਜਿਹੜਾ ਕਰੋੜਾਂ ਤੱਤ ਦੇ ਹਿਰਦਿਆਂ ਨੂੰ ਸ਼ਾਂਤੀ ਦਿੰਦਾ। ਉਦੋਂ ਸਿੱਖ ਦੀ ਭਾਵਨਾ ਸੀ ਜਦੋਂ ਪੁਰਬ ਆਉਣਾ, ਗੁਰੂ ਕੀ ਬਾਣੀ ਪੜ੍ਹਨੀ, ਤੇ ਉਦੋਂ ਬੈਰਾਗ ਵਿੱਚ ਗੁਰੂ ਚਰਨਾਂ ਵੀ ਜੁੜਨਾ। ਖੈਰ ਮੈਂ ਅਰਥ ਕਰ ਰਿਹਾ, ਮੇਰੇ ਗਰੀਬ ਨਿਵਾਜ ਨੂੰ ਭਾਈ ਹੇਮਾ ਆਪਣੇ ਘਰ ਲੈ ਗਿਆ। ਉਹਨੇ ਘਰ ਝਾੜੂ ਲਾਇਆ, ਤੱਪੜ ਜ਼ਮੀਨ ਤੇ ਵਿਛਾ ਦਿੱਤਾ, ਚਰਨਾਂ ਵਿੱਚ ਢਹਿ ਕੇ ਫਿਰ ਨਮਸਕਾਰ ਕੀਤੀ, ਰਿੱਖਾਂ ਮਿੱਸਾ ਭੋਜਨ ਗੁਰਦੇਵ ਦੇ ਚਰਨਾਂ ਵਿੱਚ ਰੱਖਿਆ। ਤੇ ਜਦੋਂ ਸਤਿਗੁਰੂ ਉਹਦੇ ਘਰ ਵਿੱਚ ਭੋਜਨ ਛਕਣ ਲੱਗੇ ਨੇ, ਉੱਥੇ ਫਿਰ ਉਹਨੇ ਚਰਨ ਪਕੜ ਲਏ। ਕਹਿੰਦਾ, ਦਾਤਿਆ ਇਹ ਅਸਲੀਅਤ ਹਕੀਕਤ ਏ ਜਾਂ ਮੈਂ ਕੇਵਲ ਇੱਕ ਸੁਪਨਾ ਪਿਆ ਦੇਖਣਾ ਵਾ? ਮਹਾਰਾਜ ਕਹਿਣ ਲੱਗੇ, ਕਿਉਂ? ਕਹਿੰਦਾ, ਦਾਤਿਆ ਪਿੰਡ ਵਿੱਚ ਉੱਚੇ ਮਹੱਲ ਨੇ, ਲੋਕਾਂ ਕੋਲ ਦੌਲਤ ਦੀ ਕਮੀ ਨਹੀਂ, ਮੇਰੀ ਕੱਖਾਂ ਦੀ ਕੁੱਲੀ ਏ ਉਹ ਵੀ ਜੰਗਲ ਦੇ ਅੰਦਰ, ਲੋਕੀ ਰੇਸ਼ਮੀ ਵਸਤਰ ਤਨ ਤੇ ਪਾਉਂਦੇ ਨੇ, ਮੇਰੇ ਘਰ ਦੇ ਅੰਦਰ ਕੇਵਲ ਪਾਟੇ ਵਸਤਰ ਨੇ।
ਲੋਕਾਂ ਦੇ ਘਰ ਅੰਦਰ 36 ਪ੍ਰਕਾਰ ਦੇ ਭੋਜਨ ਨੇ, ਇਸ ਗਰੀਬ ਦੇ ਘਰ ਅੰਦਰ ਕੇਵਲ ਰੁੱਖੀ ਰੋਟੀ ਏ। ਮੇਰੇ ਸਤਿਗੁਰੂ, ਉਹਨਾਂ ਨੂੰ ਲੋਕ ਨਮਸਕਾਰਾਂ ਕਰਦੇ ਨੇ, ਮੈਨੂੰ ਗਰੀਬ ਨੂੰ ਤਾਂ ਲੰਘਦੇ ਨੂੰ ਲੋਕ ਮਜ਼ਾਕ ਉਡਾਉਂਦੇ ਨੇ। ਮੈਂ ਸੋਚਣਾ ਇਹ ਹਕੀਕਤ ਹੈ ਜਾਂ ਮੈਂ ਇੱਕ ਸੁਪਨੇ ਨੂੰ ਤੱਕਣਾ ਪਿਆ। ਮੇਰੇ ਗੁਰਦੇਵ ਨੇ ਉੱਥੇ ਫਿਰ ਦੋ ਬਚਨ ਉਚਾਰਨ ਕੀਤੇ ਨੇ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਉਹ ਬਚਨ ਨੇ। ਹਜ਼ੂਰ ਨੇ ਦੀਵੇ ਦੀ ਲੋ ਦੀਵਾ ਬਲਦਾ ਪਿਆ, ਭਾਈ ਖੇਮੇ ਨੂੰ ਸਨਮੁਖ ਬਿਠਾਇਆ, ਆਪਣੇ ਪਵਿੱਤਰ ਪੱਲੇ ਦੇ ਨਾਲ ਭਾਈ ਖੇਮੇ ਦੀਆਂ ਅੱਖਾਂ ਦਾ ਨੀਰ ਪੂੰਝਿਆ ਤੇ ਘੁੱਟ ਕੇ ਛਾਤੀ ਨਾਲ ਗੁਰਦੇਵ ਨੇ ਉੱਥੇ ਫਿਰ ਦੋ ਬਚਨ ਉਚਾਰਨ ਕੀਤੇ ਨੇ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਉਹ ਬਚਨ ਨੇ। ਹਜ਼ੂਰ ਨੇ ਦੀਵੇ ਦੀ ਲੋ ਦੀਵਾ ਬਲਦਾ ਪਿਆ, ਭਾਈ ਖੇਮੇ ਨੂੰ ਸਨਮੁਖ ਬਿਠਾਇਆ, ਆਪਣੇ ਪਵਿੱਤਰ ਪੱਲੇ ਦੇ ਨਾਲ ਭਾਈ ਖੇਮੇ ਦੀਆਂ ਅੱਖਾਂ ਦਾ ਨੀਰ ਪੂੰਝਿਆ ਤੇ ਘੁੱਟ ਕੇ ਛਾਤੀ ਨਾਲ ਲਾ ਕੇ ਕਹਿ, ਭਾਈ ਖੇਮਿਆਂ, ਸੰਸਾਰ ਵਿੱਚ ਰੱਬ ਨੇ ਦੋ ਤਰ੍ਹਾਂ ਦੇ ਇਨਸਾਨ ਪੈਦਾ ਕੀਤੇ ਨੇ। ਇੱਕ ਉਹ ਨੇ ਜਿਹੜੇ ਉੱਚੇ ਮਹੱਲਾਂ ਵਿੱਚ ਰਹਿੰਦੇ ਨੇ, ਜਿਨ੍ਹਾਂ ਦੇ ਤਨ ਦੇ ਵਸਤਰ ਕੀਮਤੀ ਨੇ, ਜਿਨ੍ਹਾਂ ਦੇ ਘਰ ਅੰਦਰ 36 ਪ੍ਰਕਾਰ ਦੇ ਭੋਜਨ ਨੇ, ਜਿਨ੍ਹਾਂ ਨੂੰ ਸਲਾਮ ਕਰਨ ਵਾਲੇ ਕਈ ਉਹਨਾਂ ਦੇ ਘਰ ਜਾਂਦੇ ਨੇ, ਪਰ ਕਦੀ ਰੱਬ ਗੁਰੂ ਪਰਮੇਸ਼ਵਰ ਚੇਤੇ ਨਹੀਂ। ਲੋਕਾਂ ਵਿੱਚ ਦੁਨੀਆਂ ਕਹਿੰਦੀ ਏ, ਸਮਾਜ ਕਹਿੰਦਾ ਇਹ ਸਭ ਤੋਂ ਉੱਚੇ ਨੇ, ਪਰ ਗੁਰੂ ਅਰਜਨ ਦੇਵ ਕਹਿੰਦੇ ਨੇ ਜੇ ਮੈਨੂੰ ਸੱਚ ਕੁਛ ਲੈਣਾ, ਇਹ ਬਾਣੀ ਦੇ ਬਚਨ ਨੇ ਕੇਵਲ ਸਾਖੀ ਨਹੀਂ, ਮੈਂ ਕੇਵਲ ਪ੍ਰਸੰਗ ਟਾਈਪ ਵਿੱਚ ਅਰਜ ਕਰ ਰਿਹਾ। ਕਹਿਣ ਲੱਗੇ, ਸੁਣ ਓਏ ਜੇਮਿਆ, ਜਿਹਦੇ ਘਰ ਵਿੱਚ ਸੋਨਾ ਹੋਵੇ, ਚਾਂਦੀ ਹੋਵੇ, ਸੋਹਣੀ ਸੇਜ ਹੋਵੇ, 36 ਪ੍ਰਕਾਰ ਦੇ ਭੋਜਨ ਹੋਣ, ਲਾਮ ਲਸ਼ਕਰ ਹੋਵੇ, ਤੇ ਜੇ ਉਹਨੂੰ ਕਰਤਾਰ ਚੇਤੇ ਨਹੀਂ, ਮਤ ਸਮਝੀ ਉਹ ਮਨੁੱਖੇ, ਉਹ ਤਾਂ ਇੱਕ ਗੰਦਗੀ ਦਾ ਕੀੜਾ ਪੈਦਾ ਹੋਇਆ, ਕੁਝ ਸਮੇਂ ਤੋਂ ਬਾਅਦ ਖਤਮ ਹੋ ਜਾਏਗਾ, ਇੰਨਾ ਕੁਝ ਲੈ ਕੇ ਵੀ ਉਹਦੇ ਅੰਦਰ ਨੂੰ ਟਿਕਾ ਨਹੀਂ। ਪਰ ਜਦੋਂ ਮੈਂ ਤੇਰੇ ਵਰਗੇ ਘਰ ਨੂੰ ਤੱਕਣਾ ਵਾ, ਕੱਖਾਂ ਦੀ ਕੁੱਲੀ ਏ ਉਹ ਵੀ ਟੁੱਟੀ ਹੋਈ, ਤਨ ਦੇ ਕੱਪੜੇ ਨੇ ਉਹ ਵੀ ਪਾਟੇ ਹੋਏ, ਕੋਈ ਮਿੱਤਰ ਨਹੀਂ, ਕੋਈ ਦੋਸਤ ਨਹੀਂ, ਕੋਈ ਭੈਣ ਭਰਾ ਨਹੀਂ। ਲੋਕ ਕਹਿੰਦੇ ਨੇ ਤੂੰ ਸਭ ਤੋਂ ਜ਼ਿਆਦਾ ਗਰੀਬ ਏ, ਪਰ ਗੁਰੂ ਅਰਜਨ ਦੇਵ ਕਹਿੰਦਾ ਮੇਰੇ ਹਿਰਦੇ ਨੂੰ ਪੁੱਛ ਕੇ ਦੇਖ, ਤੂੰ ਗਰੀਬ ਨਹੀਂ, ਤੂੰ ਸਾਰੀ ਧਰਤੀ ਦਾ ਰਾਜਾ ਏ। ਲੋਕ ਤੇਰੇ ਤੋਂ ਨਫ਼ਰਤ ਕਰਦੇ ਨੇ, ਪਰ ਮੈਂ ਕਹਿਣਾ ਚਾਹੁੰਦਾ ਦੁਨੀਆਂ ਦੇ ਲੋਕੋ, ਜਿਹੜਾ ਇਹੋ ਜਿਹੇ ਪ੍ਰੇਮ ਨਾਲ ਭਿੱਜੇ ਹੋਏ ਦੇ ਚਰਨਾਂ ਦੀ ਧੂੜ ਆਪਣੇ ਮੱਥੇ ਤੇ ਲਾਉਂਦਾ ਹੈ, ਰੱਬ ਉਹਦੇ ਮੱਥੇ ਦੇ ਲੇਖ ਵੀ ਤਬਦੀਲ ਕਰ ਦਿੰਦਾ। ਇਹ ਤਾਂ ਅੰਦਰੋਂ ਭਿੱਜਾ ਹੋਇਆ। ਸਾਹਿਬ ਨੇ ਉੱਥੇ ਦੋ ਬਚਨ ਕਹਿ, ਇੱਕ ਤਾਂ ਬਚਨ ਕੀਤਾ, ਕਹਿ ਲੱਗੇ ਸੁੰਦਰ ਸੇਜ ਅਨੇਕ ਸੁੱਖ ਰੱਬ ਭੋਗਣ ਪੂਰੇ। ਗੁਰਦੇਵ ਦਾ ਜੈਤ ਸ੍ਰੀ ਕੀ ਵਾਰ ਦੀ ਪੌੜੀ ਸੁੰਦਰ ਸੇਜ, ਮੈਂ ਸੰਖੇਪ ਵਿੱਚ ਅੱਖਰੀ ਅਰਥ ਕਰਦਾ ਜਾਵਾਂ, ਜਿਹੜੇ ਕੋਲ ਸੋਹਣੀ ਸੇਜ ਵੀ ਹੋਵੇ, ਸੁੰਦਰ ਸੇਜ ਅਨੇਕ ਸੁੱਖ, ਦੁਨੀਆਂ ਭਰ ਦੇ ਸੁੱਖ ਹੋਣ, ਰਸ ਭੋਗਣ ਪੂਰੇ, ਹਰ ਇੱਕ ਕਿਸਮ ਦਾ ਰਸ ਉਹਦੇ ਘਰ ਦੇ ਅੰਦਰ ਹੋਵੇ। ਰਸ ਵੈਸੇ ਕਈ ਤਰ੍ਹਾਂ ਦੇ ਨੇ, ਮੈਂ ਸੰਖੇਪ ਵਿੱਚ ਅੱਗੇ ਤੁਰਨਾ ਪਿਆ। ਸੁੰਦਰ ਸੇਜ ਅਨੇਕ ਸੁੱਖ, ਰਸ ਭੋਗਣ ਪੂਰੇ, ਗ੍ਰਹਿ ਸੋਇਨ ਚੰਦਨ ਸੁਗੰਧ, ਲਾਏ ਮੋਤੀ ਹੀਰੇ, ਮਨ ਇੱਛੇ ਸੁਖ ਮਾਣ ਦਾ ਕਿਛ ਨਾਏ ਵਸੂਰੇ। ਕਹਿਣ ਲੱਗੇ ਸੋ ਪ੍ਰਭ ਚਿੱਤ ਨਾ ਆਵਈ, ਵਿਸ਼ਟਾ ਕੇ ਕੀਰੇ। ਕਹਿ ਲੱਗੇ ਬਿਨ ਹਰ ਨਾਮ ਨਾ ਸ਼ਾਂਤ ਹੋਏ, ਕਿਤ ਬਿਦ ਮਨ ਧੀਰੇ। ਇੰਨਾ ਕੁਝ ਲੈ ਕੇ ਉਹਦੇ ਅੰਦਰ ਨੂੰ ਟਿਕਾ ਨਹੀਂ। ਰੱਬ ਨੇ ਤਾਂ ਦਿੱਤਾ ਸੀ ਦਾਤ ਲੈ ਕੇ ਪ੍ਰੀਤਮ ਦੇ ਚਰਨਾਂ ਵੀ ਜੁੜ ਜਾਏ। ਹਜ਼ੂਰ ਨੇ, ਗੁਰੂ ਨਾਨਕ ਸਾਹਿਬ ਨੇ ਇੱਕ ਪਵਿੱਤਰ ਬਚਨ ਉਚਾਰਨ ਕੀਤਾ ਕੁਚੱਜੀ ਦੇ ਸਰਲੇਖੇ ਚ। ਹਜ਼ੂਰ ਕਹਿੰਦੇ ਕੁਚੱਜੀ ਕੌਣ ਹੈ? ਸਤਿਗੁਰੂ ਦਾ ਪਵਿੱਤਰ ਬਚਨ ਹੁੰਦਾ, ਕਹਿੰਦੇ ਨੇ ਸੋਨਾ ਰੂਪਾ ਰੰਗੁਲਾ ਮੋਤੀ ਤੇ ਮਾਨਕ ਜੀਓ। ਆ ਸੋਨਾ ਚਾਂਦੀ ਤੇ ਕੀਮਤੀ ਲਾਲ ਹੀਰੇ, ਸੋਨਾ ਰੂਪਾ ਰੰਗੁਲਾ ਮੋਤੀ ਤੇ ਮਾਨਕ ਜੀਓ, ਸੇ ਵਸਤੂ ਸ਼ਹਿ ਦਿੱਤੀਆਂ, ਮੈਂ ਤਿੰਨ ਸਿਓ ਲਾਇਆ ਚਿੱਤ ਜੀਓ, ਮੰਦਰ ਮਿੱਟੀ ਸੰਦੜੇ ਪੱਥਰ ਕੀਚੈ ਰਾਸ ਜੀਓ। ਦਾਤਿਆ ਜਿਹੜੇ ਤੂੰ ਪੱਥਰ ਦਿੱਤੇ, ਪੱਥਰਾਂ ਦੇ ਘਰ ਦਿੱਤੇ, ਮੈਂ ਪੱਥਰ ਨੂੰ ਜੀਵਨ ਦੀ ਪੂੰਜੀ ਬਣਾ ਲਿਆ। ਕਹਿ ਲੱਗੇ ਹੋ ਇੰਨੀ ਟੋਲੀ ਭੁਲੀਅਤ ਕਿਸ ਕੰਤ ਨਾ ਬੈਠੀ, ਪਾਂਜੀਓ ਇੰਨਾ ਕੁਝ ਲੈ ਕੇ ਤੈਨੂੰ ਭੁੱਲ ਗਿਆ। ਸਾਹਿਬ ਕਹਿਣ ਲੱਗੇ ਸੁਣ ਓਏ ਗੁਰੂ ਕੇ ਸਿੱਖਾ, ਭਾਈ ਕਹਿੰਦਿਆਂ ਚੇਤੇ ਰੱਖ, ਤੂੰ ਕਹਿੰਦਾ ਮੇਰੇ ਕੱਖਾਂ ਦੀ ਕੁੱਲੀ ਏ। ਗੁਰੂ ਅਰਜਨ ਦੇਵ ਕਹਿਣ ਲੱਗੇ ਨਹੀਂ, ਭਲੀ ਸੁਹਾਵੀ ਸ਼ਾਤਰੀ,
ਜਾ ਮੈਂ ਗੁਣ ਗਾਏ ਕਿਤੇ ਕਾਮ ਨਾ ਧੌਲ ਹਰ ਜਿਤ ਹਰ ਵਿਸਰਾਏ ਤੂੰ ਕਹਿੰਦਾ ਕਿ ਮੇਰੇ ਘਰ ਦੇ ਅੰਦਰ ਰੁੱਖੀ ਰੋਟੀ ਏ ਪਰ ਮੇਰਾ ਗੁਰੂ ਅਰਜਨ ਦੇਵ ਕਹਿੰਦਾ ਨਹੀਂ ਸਜਣਾ ਸੰਤਨ ਕਾ ਦਾਨਾ ਰੁੱਖਾ ਸੋ ਸਰਬ ਨਿਧਾਨ ਗ੍ਰਹਿ ਸਾਸਤ 36 ਪ੍ਰਕਾਰ ਤੇ ਵਿਕੂ ਸਮਾਨ ਤੂੰ ਕਹਿੰਦਾ ਮੇਰੇ ਪਾਸੇ ਹੋਏ ਕੰਬਲ ਨੇ ਨਹੀਂ ਹੋਏ ਕਿਵਿਆਂ ਭਗਤ ਜਨਾ ਕਾ ਲੂਗਰਾ ਤੇਰਾ ਪਾਟਾ ਕੰਬਲ ਵੀ ਓਟ ਨਗਰ ਨਾ ਹੋਈ ਇਹਨੂੰ ਲੈ ਕੇ ਤਨ ਦੀ ਪੱਤ ਢੱਕੀ ਜਾਂਦੀ ਏ ਸਾਖਤ ਸਿਰਕੋ ਰੇਸ਼ਮੀ ਪੈਰ ਪੱਤ ਹੋਈ ਸਜਣਾ ਤੇਰੇ ਪਾਤੇ ਕੰਬਲ ਲੋਕ ਪਰਲੋਕ ਵਿੱਚ ਭੱਜ ਭੱਜ ਢੱਕਦੇ ਨੇ ਤੇਰੀ ਸੁੱਕੀ ਰੋਟੀ ਵੀ ਅੰਦਰ ਨੂੰ ਟਿਕਾ ਦਿੰਦੀ ਏ ਮਤ ਕਹਿ ਮੈਂ ਗਰੀਬ ਹਾਂ ਕਦੀ ਗੁਰੂ ਨਾਨਕ ਦੇ ਬਚਨ ਤੂੰ ਪੜ੍ਹਦਾ ਨਹੀਂ ਸ਼ਰਤ ਤਾਂ ਕਹਿੰਦੇ ਨੇ ਸ਼ਰਤ ਧਰਮ ਤੋਂ ਨਾਨਕਾ ਜੇ ਧਨ ਪੱਲੇ ਪਾਏ ਸੋ ਧਨ ਮਿੱਤਰ ਨਾ ਕਾਂਢੀਐ ਜਿਤ ਸਿਰ ਚੋਟਾਂ ਖਾਏ ਜਿਨ ਕਹਿ ਪੱਲੇ ਧਨ ਵਸੈ ਜਿਨ੍ਹਾਂ ਕੋਲ ਕੇਵਲ ਦੁਨੀਆਂ ਦੇ ਟਕੇ ਨੇ ਹਿਮਿਆ ਤਿਨਕਾ ਨਾਉ ਫਕੀਰ ਉਹਨਾਂ ਵਿੱਚ ਦੁਨੀਆਂ ਵਿੱਚ ਉਹਨਾਂ ਨਾਲੋਂ ਕੰਗਾਲ ਕੋਈ ਨਹੀਂ ਜਿਨ ਕਹਿ ਪੱਲੇ ਧਨ ਵਸੈ ਤਿਨਕਾ ਨਾਉ ਫਕੀਰ ਕਹਿਣ ਲੱਗੇ ਜਿਨ ਕਹਿ ਗਿਰਦੈ ਤੂੰ ਵਸੈ ਜਿਹਦੇ ਗਿਰਦੇ ਵਿੱਚ ਸਤਨਾਮ ਸ੍ਰੀ ਵਾਹਿਗੁਰੂ ਵਸਦੈ ਤੇਰ ਗੁਣੀ ਬਗੀਰ ਤੂੰ ਕਹਿੰਦਾ ਮੈਂ ਗਰੀਬ ਹਾਂ ਕਦੀ ਭਗਤ ਦੇ ਬਚਨ ਨਹੀਂ ਪੜ੍ਹੇ ਕਹਿ ਕਬੀਰ ਨਿਰਧਨ ਹੈ ਸੋਈ ਜਾਂ ਕਹਿ ਗਿਰਦੈ ਨਾਮ ਨਾ ਕੋਈ ਜਿਨ੍ਹਾਂ ਨੂੰ ਤੂੰ ਕਹਿੰਦਾ ਇਹ ਧਨਾੜ ਨੇ ਕਦੀ ਬਾਣੀ ਪੜ੍ਹਦਾ ਨੀ ਕਾਚਾ ਧਨ ਸੰਚੈ ਮੂਰਖ ਗਵਾਰ ਮਨਮੁਖ ਭੁੱਲੇ ਅੰਤ ਗਵਾਰ ਵਿਖਿਆ ਕਹਿ ਧਨ ਸਦਾ ਦੁੱਖ ਹੋਏ ਨਾ ਸਾਥ ਜਾਏ ਨਾ ਪ੍ਰਾਪਤ ਹੋਏ ਸੱਜਣਾ ਜਿਹੜੀ ਤੇਰੇ ਕੋਲ ਕਿਰਪਾ ਸਾਚਾ ਧਨ ਗੁਰਮਤੀ ਪਾਏ ਤੇਰੇ ਕੋਲ ਉਹ ਧਨ ਏ ਜਿਹਦੀ ਕਦਰ ਕੇਵਲ ਗੁਰੂ ਤੇ ਗੁਰਮੁਖ ਜਾਣਦਾ ਚੇਤੇ ਰੱਖਣਾ ਗੁਰੂ ਪਿਆਰਿਓ ਕਈ ਵਾਰੀ ਗੁਰਮੁਖ ਦੀ ਕਦਰ ਹਾਰੀ ਸਾਰੀ ਨੂੰ ਨਹੀਂ ਪਾਣੀ ਦੀ ਕਦਰ ਕੇਵਲ ਪਿਆਸੇ ਨੂੰ ਏ ਖੀਰੇ ਦੀ ਕਦਰ ਕੇਵਲ ਇੱਕ ਜੋਹਰੀ ਜਾਣਦਾ ਸੋਨੇ ਦੀ ਕਦਰ ਇੱਕ ਸੋਨੇ ਦਾ ਕੰਮ ਕਰਨ ਵਾਲਾ ਜਾਂਦਾ ਰੋਟੀ ਦੀ ਕਦਰ ਕੇਵਲ ਭੁੱਖੇ ਨੂੰ ਏ ਰੱਜੇ ਨੂੰ ਕੀ ਕਦਰ ਰੋਟੀ ਦੀ ਤੇ ਗੁਰੂ ਦੀ ਤੇ ਗੁਰਮੁਖ ਦੀ ਤੇ ਬਾਣੀ ਦੀ ਵੀ ਕਦਰ ਉਹੀ ਜਾਣਦਾ ਜਿਹਨੂੰ ਕਿਰਪਾ ਕਰਕੇ ਗੁਰੂ ਨਾਨਕ ਨੇ ਹਿਰਦੇ ਦਾ ਪ੍ਰੇਮ ਦੇ ਦਿੱਤਾ ਹਾਰੀ ਸਾਰੀ ਨਹੀਂ ਸਤਿਗੁਰੂ ਉਹਦੇ ਘਰ ਦੇ ਅੰਦਰ ਟਿਕੇ ਨੇ ਰਾਤ ਦਾ ਵੇਲਾ ਮੇਰਾ ਗਰੀਬ ਨਿਵਾਜ ਸਤਿਗੁਰੂ ਜਿਹਦੇ ਬਾਰੇ ਸੱਤਾ ਬਲਵੰਡ ਕਹਿੰਦੇ ਨੇ ਤਖ਼ਤ ਬੈਠਾ ਅਰਜਨ ਗੁਰੂ ਅਰਜਨ ਦੇਵ ਜਦੋਂ ਸਿੰਘਾਸਨ ਤੇ ਬੈਠਦਾ ਸਤਿਗੁਰ ਕਾ ਥਿਵੈ ਚੰਦੋਵਾ ਗੁਰੂ ਅਰਜਨ ਦੇਵ ਤੇਰਾ ਚੰਦੋਵਾ ਚਮਕਦਾ ਕਦੀ ਬਣਾ ਸਿੱਖਾ ਭਾਵਣਾ ਉਹ ਤੇਰਾ ਗੁਰੂ ਜਿਹੜਾ ਚਮਕਦੇ ਚੰਦੋਏ ਥੱਲੇ ਬੈਠਦਾ ਜਿਸ ਗੁਰੂ ਦੇ ਸ਼ੀਸ਼ ਤੇ ਚਵਰ ਝੁਲਦਾ ਜਿਹੜਾ ਗੁਰੂ ਬਾਣੀ ਦਾ ਬੋਧ ਹੈ ਜਿਹਨੂੰ ਭੱਟ ਕਹਿੰਦੇ ਨੇ ਜਪਿਓ ਜਿਨ ਅਰਜਨ ਦੇਵ ਗੁਰੂ ਫਿਰ ਸੰਕਟ ਜੋਨ ਗਰਭ ਨਾ ਆਇਓ ਜਿਹਨੂੰ ਭੱਟ ਕਹਿੰਦੇ ਨੇ ਕਲਯੁਗ ਜਹਾਜ਼ ਅਰਜਨ ਗੁਰੂ ਸਕਲ ਸ੍ਰਿਸ਼ਟ ਲਗਵੇ ਕਰੋ ਜਿਹੜਾ ਚੰਦੋਇਆਂ ਥੱਲੇ ਬਹਿਣ ਵਾਲਾ ਜਿਹਨੂੰ ਜਪ ਕੇ ਜਨਮ ਮਰਨ ਕੱਟਿਆ ਜਾਂਦਾ ਜਿਹਦੀ ਟੇਕ ਲਿਆ ਕਬ ਕਲ ਯੁਗ ਨੂੰ ਤਰ ਜਾਈਦਾ ਦੇਖ ਉਸ ਗੁਰੂ ਦੇ ਗਿਰਦੇ ਨੂੰ ਉਹ ਗੁਰੂ ਇੱਕ ਕੱਖਾਂ ਦੀ ਕੁੱਲੀ ਵਾਲੇ ਦੇ ਘਰ ਬੈਠਾ ਸ਼ਾਮ ਦਾ ਵੇਲਾ ਉਹ ਕਹਿੰਦਾ ਦਾਤਿਆ ਮੈਂ ਗਰੀਬ ਹਾਂ ਸ਼ਾਇਦ ਕਹਿੰਦੇ ਨੇ ਨਹੀਂ ਗੇ ਮਿਆਂ ਤੂੰ ਤਨਹਾ ਦੇ ਕਹਿੰਦਾ ਮੇਰੀ ਕੁੱਲੀ ਤੱਕ ਮੇਰੇ ਘਰ ਨੂੰ ਤੱਕ ਉੱਥੇ ਹਜ਼ੂਰ ਨੇ ਇੱਕ ਪਵਿੱਤਰ ਬਚਨ ਉਚਾਰਨ ਕੀਤਾ ਇਹ ਵੀ ਪੌੜੀ ਏ ਜੈ ਸ੍ਰੀ ਕੀ ਵਾਰ ਦੀ ਸ਼ਾਇਦ ਕਹਿਣ ਲੱਗੇ ਬਸਤਾ ਟੁੱਟੀ ਝੁੱਪੜੀ ਚੀਰ ਸਭ ਛਿੰਨਾ ਤੂੰ ਵਸ ਮੈਂ ਇੱਕ ਟੁੱਟੀ ਹੋਈ ਕੱਖਾਂ ਦੀ ਝੌਂਪੜੀ ਅੰਦਰ ਚੀਰ ਸਭ ਛਿੰਨਾ ਤੇਰੇ ਤਨ ਦੇ ਵਸਤਰ ਬਿਲਕੁਲ ਪਾਟੇ ਹੋਏ ਨੇ ਜਾਤ ਨਾ ਪਾਤ ਨਾ ਆਦਰ ਤੇਰੀ ਜਾਤ ਉੱਚੀ ਨਹੀਂ ਸਮਾਜ ਵਿੱਚ ਤੇਰੀ ਇੱਜ਼ਤ ਨਹੀਂ ਉਦਿਆਨ ਪਰ ਮਹੀਨਾ ਤੂੰ ਇਸ ਤਰ੍ਹਾਂ ਰਹਿੰਦਾ ਜਿਵੇਂ ਕੋਈ ਜੰਗਲ ਵਿੱਚ ਭਟਕਦਾ ਹੋਵੇ ਜਾਤ ਨਾ ਪਤ ਨਾ ਆਦਰ ਉਦਿਆਨ ਪਰ ਮਹੀਨਾ ਮਿੱਤਰ ਨਾ ਇਸ ਧਨ ਰੂਪਹੀਨ ਕਿਚ ਸਾਖ ਨਾ ਛਿੰਨਾ ਪਰ ਗੁਰੂ ਅਰਜਨ ਦੇਵ ਕਹਿੰਦੇ ਨੇ ਲੋਕ ਤੈਨੂੰ ਗਰੀਬ ਕਹਿੰਦੇ ਨੇ ਪਰ ਗੁਰੂ ਨਾਨਕ ਦਾ ਮੁੱਖ ਤਾਂ ਕਹਿੰਦਾ ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ ਤੂੰ ਸਾਰੀ ਧਰਤੀ ਦਾ ਰਾਜਾ ਕਿਉਂਕਿ ਤੇਰਾ ਅੰਦਰ ਨਾਮ ਵਿੱਚ ਭਿੱਜੈ ਤਿਸ ਕੀ ਧੂੜ ਮਨ ਉਤਰੈ ਤੇਰੇ ਚਰਨਾਂ ਦੀ ਧੂੜ ਨਾਲ ਤਾਂ ਹਿਮਿਆ ਇਸ ਮਨ ਦਾ ਪਾਰ ਉਤਾਰਾ ਹੋ ਜਾਣਾ ਤਿਸ ਕੀ ਧੂੜ ਮਨ ਉਤਰੈ ਪ੍ਰਭ ਹੋਏ ਸੋ ਪ੍ਰਸੰਨਾ ਤੇਰੇ ਚਰਨਾਂ ਦੀ ਧੂੜ ਤੇ ਤਾਂ ਰੱਬ ਵੀ ਤਰੁੱਟ ਪੈਂਦਾ
ਜਦੋਂ ਇੰਨੇ ਕੁ ਬਚਨ ਸੁਣੇ, ਗੁਰੂ ਅਰਜਨ ਦੇਵ ਜੀ ਦੇ ਚਰਨਾਂ ਵਿੱਚ ਝੁੱਕ ਗਏ। ਮੇਰੇ ਗੁਰਦੇਵ ਨੇ ਉੱਥੇ ਬਾਣੀ ਦਾ ਦ੍ਰਿਸ਼ਟਾਂਤ ਬੜਾ ਪਿਆਰਾ ਦਿੱਤਾ। ਕਹਿਣ ਲੱਗੇ ਕਿ ਮੀਆਂ ਕਦੀ ਸਤਿਗੁਰੂ ਦੇ ਬਚਨ ਪੜ੍ਹ। ਭਗਤ ਕਬੀਰ ਸਾਹਿਬ ਨੇ ਇੱਕ ਬੜਾ ਪਿਆਰਾ ਬਚਨ ਕਿਹਾ, ਉਹਨਾਂ ਦੇ ਦੋ ਸ਼ਲੋਕ ਨੇ ਤੇ ਦੋਨੋਂ ਇਕੱਠੇ ਆਉਂਦੇ ਨੇ। ਭਗਤ ਕਬੀਰ ਸਾਹਿਬ ਨੇ ਸਵਾਲ ਕੀਤਾ ਬਚਨ ਬਾਣੀ ਦਾ, ਕਹਿਣ ਲੱਗੇ ਕਿ ਇੱਕ ਪਾਸੇ ਇੱਕ ਰਾਜੇ ਦੀ ਰਾਣੀ ਜਿਹਨੇ ਆਪਣੇ ਤਨ ਤੇ ਕਈ ਤਰ੍ਹਾਂ ਦਾ ਸ਼ਿੰਗਾਰ ਕੀਤਾ, ਉਹਨੇ ਆਪਣੀ ਮਾਂ ਦੇ ਅੰਦਰ ਸੰਧੂਰ ਵੀ ਪਾਇਆ ਤੇ ਉਹਨੇ ਆਪਣੇ ਤਨ ਤੇ ਕੀਮਤੀ ਗਹਿਣੇ ਪਾਏ ਨੇ, ਉਹਦੀ ਲੋਕ ਇੱਜ਼ਤ ਬੜੀ ਕਰਦੇ ਨੇ, ਤੇ ਇੱਕ ਉਹਦੇ ਸਾਹਮਣੇ ਇੱਕ ਗੋਲੀ ਹੈ ਜਿਹੜੀ ਕੇਵਲ ਭਾਵਨਾ ਬਣਾ ਕੇ ਗੁਰੂ ਦੀ ਸੇਵਾ ਕਰਦੀ ਏ, ਜਿਹਦੇ ਤਨ ਦੇ ਵਸਤਰ ਵੀ ਉਹਨੇ ਚੰਗੇ ਨਹੀਂ, ਜਿਹਦੇ ਘਰ ਦੇ ਅੰਦਰ ਕੁਝ ਖਾਣ ਪੀਣ ਨੂੰ ਵੀ ਨਹੀਂ, ਪਰ ਇੱਕ ਭਾਵਨਾ ਕਿ ਇੱਕ ਦੋ ਘੜੀਆਂ ਗੁਰੂ ਦੇ ਚਰਨਾਂ ਵਿੱਚ ਜ਼ਰੂਰ ਜੁੜਨਾ। ਤੇ ਭਗਤ ਸਾਹਿਬ ਜੀ, ਕੀ ਤੁਹਾਡੀਆਂ ਨਜ਼ਰਾਂ ਵਿੱਚ ਉਸ ਚੇਲੀ ਦੀ ਕੋਈ ਕੀਮਤ ਹੈ? ਤੇ ਭਗਤ ਸਾਹਿਬ ਨੇ ਇੱਕ ਸ਼ਲੋਕ ਉਚਾਰਨ ਕੀਤਾ, ਕਹਿਣ ਲੱਗੇ ਕਬੀਰ ਹੈ ਗਏ, ਦੋ ਸ਼ਬਦ ਨੇ ਹੈ ਤੇ ਗਏ, ਹੈ ਦਾ ਅਰਥ ਹੈ ਘੋੜੇ, ਗਏ ਦਾ ਅਰਥ ਹੈ ਹਾਥੀ, ਕਬੀਰ ਹੈ ਗਏ ਵਾਹਨ, ਵਾਹਨ ਦਾ ਅਰਥ ਹੈ ਸਵਾਰੀ। ਜਿਸ ਰਾਜੇ ਦੇ ਘਰ ਅੰਦਰ ਹਾਥੀ ਤੇ ਘੋੜਿਆਂ ਦੀ ਅਸਵਾਰੀ ਹੋਵੇ, ਸਾਹਿਬ ਦੀ ਬਾਣੀ ਹੈ ਗਏ ਵਾਹਨ ਸਗਨ ਘਨ ਛਤਰਪਤੀ ਕੀ ਲਾਰ, ਜਿਸ ਔਰਤ ਕੋਲ ਸੋਹਣੀ ਅਸਵਾਰੀ ਹੋਵੇ ਤੇ ਉਸ ਰਾਜੇ ਦੀ ਰਾਣੀ ਹੋਵੇ ਜਿਹਦੇ ਸਿਰ ਤੇ ਸੋਨੇ ਦਾ ਛਤਰ ਚੱਲਦਾ ਹੋਵੇ। ਤੇ ਸਾਹਿਬ ਅੱਗੇ ਕਹਿਣ ਲੱਗੇ ਤਾਸ ਪਟੰਤਰ ਨਾ ਪੁਜੈ, ਤਾਸ ਦਰ ਤੇ ਉਹਦੇ ਬਰਾਬਰ ਨਾ ਪੁਜੈ, ਕੋਈ ਨਹੀਂ ਪਹੁੰਚ ਸਕਦਾ ਕਿਤੇ ਬਰਾਬਰ, ਹਰ ਜਨ ਕੇ ਪਨਹਾਰ, ਜਿਹੜੀ ਇੱਕ ਚੇਲੀ ਰੱਬ ਦੇ ਦਰ ਤੇ ਬੰਦਗੀ ਕਰਨ ਵਾਲੇ ਗੁਰਮੁਖ ਸੱਤ ਸੰਗੀਆਂ ਦੀ ਸੇਵਾ ਵਿੱਚ ਪਾਣੀ ਭਰਦੀ ਪਈ ਏ। ਕਹਿਣ ਲੱਗੇ ਇਸ ਰਾਣੀ ਨਾਲੋਂ ਤਾਂ ਉਹ ਪਾਣੀ ਭਰਨ ਵਾਲੀ ਸੇਵਕਾ ਬੜੀ ਉੱਚੀ ਏ, ਜਿਹਦੇ ਅੰਦਰ ਪ੍ਰੇਮਾ ਭਰਤੀ ਹੋਵੇ, ਉਹਦੇ ਘਰ ਹਾਥੀ ਨਹੀਂ, ਘੋੜੇ ਨਹੀਂ, ਉਹਦੇ ਘਰ ਵਿੱਚ ਛਤਰ ਨਹੀਂ, ਪਰ ਇੱਕ ਪਾਣੀ ਦੀ ਗਾਗਰ ਏ ਜਿਹੜੀ ਆਏ ਗਏ ਬੰਦਗੀ ਵਾਲੇ ਪਿਆਸੇ ਨੂੰ ਪਾਣੀ ਪਿਲਾਉਂਦੀ ਏ। ਕਹਿਣ ਲੱਗੇ ਤਾਸ ਪਟੰਤਰ ਨਾ ਪੁਜੈ, ਹਰ ਜਨ ਕੀ ਪਨਹਾਰ, ਰਾਣੀ ਉਹਦਾ ਮੁਕਾਬਲਾ ਕੀ ਕਰ ਸਕਦੀ ਏ ਜਿਹੜੀ ਕਿਰਦੇ ਕਰਕੇ ਗੁਰੂ ਦੇ ਚਰਨਾਂ ਵਿੱਚ ਜੁੜੀ। ਤੇ ਅਗਲੇ ਨੇ ਸਵਾਲ ਕਰ ਦਿੱਤਾ, ਭਗਤ ਜੀ ਆ ਛੋਟੀ ਜੀ ਗੱਲ ਕਹਿ ਕੇ ਤੁਸੀਂ ਰਾਣੀ ਨੂੰ ਨਿੰਦ ਦਿੱਤਾ, ਜਿਹਦੇ ਘਰ ਅੰਦਰ ਹਾਥੀ ਘੋੜੇ ਨੇ ਸੋਨੇ ਦੇ ਛਤਰ ਨੇ, ਤੇ ਇੱਕ ਤੁਸੀਂ ਸੇਵਕਾ ਨੂੰ ਏਡਾ ਵੱਡਾ ਮਾਣ ਦਿੱਤਾ। ਤੇ ਅੱਗੋਂ ਭਗਤ ਨੇ ਬਚਨ ਕਿਹਾ, ਕਹਿਣ ਲੱਗੇ ਤੂੰ ਪੁੱਛਣਾ ਕਬੀਰ ਨਿਰਪ ਨਾਰੀ ਕਿਉਂ ਨਿੰਦਿਆ, ਰਾਜੇ ਦੀ ਰਾਣੀ ਨੂੰ ਤੂੰ ਕਿਉਂ ਨਿੰਦਿਆ, ਹਰ ਚੇੜੀ ਕਿਉਂ ਮਾਣ ਤੇ ਪਰਮੇਸ਼ਵਰ ਦੀ ਸੇਵਾ ਕਰਨ ਵਾਲੀ ਸੇਵਕਾ ਨੂੰ ਕਿਉਂ ਮਾਣ? ਕਹਿਣ ਲੱਗੇ ਕਾਰਨ ਇੱਕੋ, ਉਹ ਮਾਨ ਸਵਾਰੈ ਬਿਖੈ ਕੋ, ਉਹ ਸਿਮਰੈ ਹਰਨਾਮ, ਰਾਣੀ ਕੇਵਲ ਤਨ ਤੇ ਸ਼ਿੰਗਾਰ ਕਰਦੀ ਏ ਆਪਣੇ ਉਸ ਮਾਲਕ ਨੂੰ ਰਿਝਾਉਣ ਦੇ ਲਈ, ਕੇਵਲ ਵਿਕਾਰ ਭੋਗਣ ਦੇ ਲਈ, ਪਰ ਜਿਹਨੇ ਆਪਣੇ ਮੋਢੇ ਤੇ ਗਾਗਰ ਚੁੱਕੀ ਕੇਵਲ ਮਨੁੱਖ ਨੂੰ ਖੁਸ਼ ਕਰਨ ਲਈ ਨਹੀਂ, ਉਸ ਕਰਤੇ ਪੁਰਖ ਨੂੰ ਖੁਸ਼ ਕਰਨ ਲਈ ਜਿਹੜਾ ਸਾਰਿਆਂ ਨੂੰ ਜੀ ਲਾ ਦਿੰਦਾ। ਇਸ ਕਰਕੇ ਇੱਕ ਰਾਣੀ ਨਾਲੋਂ ਸੇਵਕਾ ਉੱਚੀ ਏ। ਸਾਹਿਬ ਕਹਿਣ ਲੱਗੇ ਕਿ ਮਿਆਂ ਤੇਰੇ ਕਿਰਦੇ ਦੀ ਭਾਵਨਾ, ਤੂੰ ਕੱਖਾਂ ਦੀ ਕੁੱਲੀ ਨਹੀਂ, ਤੂੰ ਸਾਰੀ ਧਰਤੀ ਦਾ ਰਾਜਾ ਹੈ। ਮੇਰੇ ਗੁਰੂ ਅਰਜਨ ਦੇਵ ਜੀ ਰਾਤ ਇਹਦੇ ਘਰ ਟਿਕੇ ਨੇ, ਜਦੋਂ ਸਵੇਰੇ ਚੱਲਣ ਲੱਗੇ ਨੇ, ਇਹਨੇ ਅੰਮ੍ਰਿਤ ਵੇਲੇ ਚਰਨ ਘੁੱਟ ਕੇ ਪਕੜ ਲਏ। ਕਹਿਣ ਲੱਗਾ ਦਾਤਿਆ, ਮੈਂ ਇੱਕ ਆਪਣੇ ਮਨ ਦੀ ਗੱਲ ਤੇਰੇ ਨਾਲ ਸਾਂਝੀ ਕਰਦਿਆਂ, ਅੰਦਰ ਦੀ ਤੂੰ ਜਾਣਨਾ। ਭਾਈ ਜੇਮੇ ਨੇ ਚਰਨ ਪਕੜ ਕੇ ਕਿਹਾ, ਸਤਿਗੁਰੂ ਪਤਾ ਤੂੰ ਰਾਤ ਮੇਰੀ ਕੱਖਾਂ ਦੀ ਕੁੱਲੀ ਵਿੱਚ ਕਿਉਂ ਆਇਆ? ਇੱਕ ਤਾਂ ਦੁਨੀਆਂ ਨੂੰ ਇਹ ਦੱਸਣ ਲਈ ਕਿ ਗੁਰੂ ਅਰਜਨ ਦੇਵ ਗਰੀਬ ਨਿਵਾਜ ਏ, ਤੇ ਦੂਸਰਾ ਤੂੰ ਇਸ ਕਰਕੇ ਆਇਆ, ਅੰਦਰ ਦੀ ਜਾਣਨਾ ਪਰ ਤੂੰ ਬੋਲਦਾ ਨਹੀਂ। ਮੈਂ ਬੋਲ ਕੇ ਦੱਸਣ ਲੱਗਾ, ਦਾਤਿਆ ਅੱਜ ਮੇਰਾ ਅੰਤਲਾ ਸਮਾਂ, ਅੱਜ ਦੁਪਹਿਰ ਤੋਂ ਬਾਅਦ ਮੈਂ ਸਰੀਰਕ ਚੋਲਾ ਤਿਆਗ ਦੇਣਾ, ਤੇ ਜਿੱਦਣ ਤੇਰੀ ਸਿੱਖੀ ਦੀ ਦਾਤ ਲਈ ਸੀ ਤੇ ਇੱਕ ਅਰਦਾਸ ਕੀਤੀ ਸੀ ਗੁਰੂ ਅਰਜਨ ਦੇਵ, ਜਿੱਦਣ ਇਹ ਸਰੀਰ ਦਾ ਚੋਲਾ ਤਿਆਗਾਂ ਉਦਣ ਮੇਰਾ ਜਿਹੜਾ ਸੀਸ ਏ ਤੇਰੇ ਚਰਨਾਂ ਵਿੱਚ ਆਉਣਾ ਚਾਹੀਦਾ। ਦਾਤਿਆ ਮੈਂ ਤੇਰੇ ਤੱਕ ਪਹੁੰਚ ਨਹੀਂ ਸਾ ਸਕਦਾ, ਮੌਤ ਦੀ ਸੱਦ ਨੇੜੇ ਸੀ, ਤੇਰੇ ਘਰ ਦਾ ਸਫ਼ਰ ਦੂਰ ਸੀ, ਸਤਿਗੁਰੂ
मैं ता अरदास करके तेरे दर ते नहीं पहुंच सकया, पर गरीबां नूं निवाजन वालिया तेनूं पता सी कि सिख दा अंतला समा आया, तू अपने चरण मेरी कुली विच पा दिते। सतगुरु दे चरणां विच भाई खेमे ने नमस्कार कीती, बस नमस्कार की कीती, सदा लई मेरे गुरु के चरणां विच लीन हो गया, गुरु की कृपा का पात्र बन गया। प्यारो आओ उस गरीब नवाज गुरु अर्जन देव जी दे चरणां दी टेक लईए, जिहड़ा इन्ना गरीब नवाज है, कुली विच रहण वाले नूं राजा कहिंदा ते महल विच रहण वाले नूं कहिंदा इह गंदगी दे कीड़े दे बराबर है, जिहड़ा गरीब नूं गले नाल लांदा है ते प्रेम नाल भिज्जे होए दे चरणां दी खात अपने मस्तक ते लांदा है, उस गुरु अर्जन देव जी चरणां दी टेक आपां वी लईए। अज इन्हीं बेनतियां प्रवान करनियां, आने वाले दिनों विच गुरु अर्जन देव की शहादत ते उस तो इलावा जिहड़े उन्होंने परोपकार किए, जिवें गुरु ग्रंथ साहब का स्वरूप है, हरिमंदर साहब है, उन्होंने जीवन में बड़े प्रसंग ऐसे ने जिहड़े वचन वाले ने, आने वाले दिनों में कोशिश करांगा कि हजूर के जीवन से बाणी आधार बनाया है, इन्हीं बेनतियां प्रवान करा।